जस टीवी देख रहे हो तुसीं, मैं केपी सिंह टू द पॉइंट में तुहाड़ा स्वागत करदा। गलवान घाटी में हिंसक झड़प तो बाद देश के प्रधानमंत्री नरेंद्र मोदी ने लद्दाख का दौरा किया, उस तो बाद राजनाथ सिंह उत्थे पहुंचे है। नरेंद्र मोदी अचानक पहुंचे सीगे, राजनाथ सिंह ने पहला जाना सीगा पर वो नहीं गए, नरेंद्र मोदी उत्थे गए। उस तो बाद की कुछ होया, फोन कॉल भी हुई, गलबात अजे तक जारी है। राजनाथ सिंह ने उत्थे कहा कि गलबात जारी है की है, पर मामला कितों तक सुलझेगा इसकी गरंटी नहीं ली जा सकती। राजनाथ सिंह ने उत्थे पीका मशीन गन भी चक्की है, T-90 नाल फोटो भी खिचाई है। ये दोनों रशिया के हथियार है, तो जो RIC होंगी है तो रशिया के हथियारों का जिक्र होंगे तो कि रशिया के जरिए रूस के जरिए भारत है जोड़ा वो चीन नाल टेंशन घट करने की कोशिश कर रहा है। ये सारे सवाल जवाब हो गए जरूर। फिलहाल ताज़ा स्थिति की है, सरहद की असल तस्वीर की दिखाई जा रही है, बहुत संजीदा चर्चा ये मुद्दा मंगता है, तो असं कोशिश करा कि संजीदा चर्चा होवे। चीन नाल गलबात जारी है, गरंटी क्यों नहीं। रक्षा मंत्री राजनाथ सिंह खरा ने उत्थे जाके क्या किया, पहला सुन लीजिए। हाल में ही भारत और चीन के जवानों के बीच PP-14 पर जो कुछ भी हुआ, उसमें हमारे कुछ जवानों ने अपना बलिदान देते हुए अपनी सीमा की सुरक्षा की है, उनके खोने का गम है, आपसे मिलने की खुशी है। मैं उनकी स्मृति को स्मरण करना चाहता हूं, उनकी स्मृति को नमन करता हूं, लेकिन मैं इतना यकीन दिलाना चाहता हूं कि भारत की 1 इंच जमीन को भी दुनिया की कोई ताकत छू नहीं सकती है, उस पर कब्जा नहीं कर सकती। भारत का जहां तक सवाल है, भारत दुनिया का इकलौता देश है जिसने सारे विश्व को शांति का संदेश दिया है। भारत दुनिया का इकलौता देश है जिसने कि दुनिया के किसी देश पर न तो कभी आक्रमण किया है और न दुनिया के किसी देश की 1 इंच जमीन पर कभी कब्जा किया है। हम अशांति नहीं चाहते, हम शांति चाहते। हमारा चरित्र रहा है कि हमने दुनिया के किसी भी देश के स्वाभिमान पर चोट पहुंचाने की कभी कोशिश नहीं की। लेकिन यह भी मैं कह देना चाहता हूं 2 टूक शब्दों में, यदि कोई दुनिया की ताकत हमारे स्वाभिमान पर चोट पहुंचाने की कोशिश करेगी तो उसे किसी भी सूरत पे हम बर्दाश्त नहीं करेंगे, उसका हम मुंहतोड़ जवाब देने के लिए भी तैयार रहेंगे। इस समय सीमा के विवाद को सुलझाने के लिए बातचीत का दौर चल रहा है। जो कुछ अब तक की प्रगति हुई है बातचीत की, मामला हल होना चाहिए। लेकिन कहां तक हल होगा अभी इसकी इस संबंध में मैं पूरे कोई गारंटी नहीं दे सकता हूं। वड़ा सवाल इको पूछा जाएगा इस डिबेट में, वड़ा सवाल यह पूछा जाएगा, चीन संकट से प्रधानमंत्री मोदी तो बाद रक्षा मंत्री के दौरे से की मायने कढ़े जाण। इस सवाल से बहस होगी, पैनल साडा मौजूद है, उन्होंने तुहाडा तारुफ करा रहे हैं। अरजीत सिंह अग्रवाल भारतीय जनता पार्टी के बुलाए हैं, इन्हों की केंद्र में सरकार है, इसलिए सद्या। गुरमीत मांगड़ कांग्रेस से बुला रहे हैं, मांगड़ साहब विरोधी धिर है, इसलिए इन्होंने सद्या। मांगड़ साहब अग्रवाल साहब थोड़ा बहुत स्वागत है। विक्रमजीत सिंह सीनियर जर्नलिस्ट है तो इस मुद्दे पर बहुत बरीकी नज़र रखते, इस करके उन्होंने सद्या। ये सानू सही स्थिति भी दस सकते हैं असल में हो की रहा। विक्रमजीत सिंह पहला सवाल तो नहीं करना चाहूँगा, विक्रमजीत सिंह प्रधानमंत्री उत्थे गए सी, 13 दिन बाद रक्षा मंत्री उत्थे जाना पै रहा, रक्षा मंत्री ने पहला जाना सीगा पर हुण वह दोबारा गए उत्थे, उत्थे उदो नहीं जा सके सीगे। सवाल यह हैगा प्रधानमंत्री तो बाद रक्षा मंत्री नूं जाण दी जरूरत क्यों पै गई? देखो ये थोड़ी जी गल थोड़ी खटकदी है जां अजीब है कि May 5 नूं पहला लड़ाई हुई पेंगोंग च, ऑलमोस्ट 2 महीने 10 दिन के बाद रक्षा मंत्री जी पहली बारी लद्दाख गए हैं और 15 जून जब गलवान में साढ़े 20 जवान और अफसर शहीद हुए
ਤੇ ਉਸ ਟਾਈਮ ਕੋਈ ਬੰਦਾ ਨਹੀਂ, ਕੋਈ ਮੰਤਰੀ ਨਹੀਂ ਗਿਆ, ਪ੍ਰਧਾਨ ਮੰਤਰੀ ਜੀ, ਰਕਸ਼ਾ ਮੰਤਰੀ ਜੀ ਕੋਈ ਨਹੀਂ ਗਏ ਲੇਹ ਲਦਾਖ ਗਲਵਾਨ ਉਹਨਾਂ ਦਾ ਮੋਰਾਲ ਬੂਸਟ ਕਰਨ ਲਈ। ਹੁਣ ਕੁਐਸਚਨ ਇਹ ਸਵਾਲ ਇਹ ਉੱਠਦਾ ਹੈ ਕਿ ਜਦ ਪ੍ਰਧਾਨ ਮੰਤਰੀ ਜੀ 3 ਤਰੀਕ ਨੂੰ ਜੁਲਾਈ ਨੂੰ ਚਲੇ ਗਏ, ਉਹਦੇ ਬਾਅਦ ਸਾਡੀ ਡੋਵਲ ਸਾਹਿਬ ਦੇ ਚਾਈਨਾ ਦੇ ਫੋਰਨ ਮਿਨਿਸਟਰ ਵਾਂਗ ਜੀ ਦੀ ਗੱਲਬਾਤ 5 ਜੁਲਾਈ ਨੂੰ ਹੋਈ, ਤਾਂ ਉਹਨਾਂ ਨੇ ਅਗਰੀ ਕੀਤਾ ਕਿ ਅਸੀਂ ਡਿਸਇੰਗੇਜਮੈਂਟ ਔਰ ਡੀਐਸਕਲੇਸ਼ਨ ਤੇ ਅਗਰੀ ਕਰ ਗਏ ਹਾਂ। ਤੇ ਹੁਣ ਉਹਦੇ 11 ਦਿਨ ਬਾਅਦ, ਜੁਲਾਈ 12 ਦਿਨ ਬਾਅਦ ਰਕਸ਼ਾ ਮੰਤਰੀ ਜੀ ਆਪਣਾ ਪਹਿਲਾ ਦੌਰਾ ਕਰਦੇ ਨੇ ਔਰ ਉਹ ਸਿੱਧੇ ਗਏ ਨੇ ਬਿਲਕੁਲ ਬਾਰਡਰ ਤੇ। ਇਹ ਪੈਂਗੋਂਗ ਲੇਕ ਦੇ ਵੈਸਟਰਨ ਪੱਛਮ ਸਾਈਡ ਤੇ ਲੁਕੁੰਗ ਇੱਕ ਵਿਲੇਜ ਹੈਗਾ ਜਿੱਥੇ ਸਾਡੀ ਪੋਸਟ ਹੈ, ਉੱਥੇ ਰਕਸ਼ਾ ਮੰਤਰੀ ਜੀ ਅੱਜ ਗਏ ਨੇ। ਜੋ ਮੇਰੀ ਸਮਝ ਹੈ ਕਿ ਇਹ ਜਿਹੜੀਆਂ ਗੱਲਬਾਤਾਂ ਚੱਲ ਰਹੀਆਂ ਨੇ, ਔਰ ਰਕਸ਼ਾ ਮੰਤਰੀ ਜੀ ਨੇ ਉਹੀ ਇਸ਼ਾਰਾ ਕੀਤਾ, ਜਿਹੜੀ ਗੱਲਬਾਤ ਚੱਲ ਰਹੀ ਹੈ ਉਹ ਕਿਤੇ ਨਾ ਕਿਤੇ ਜਾ ਕੇ ਗੱਲਬਾਤ ਅੜ ਗਈ ਹੈ। ਸਪੈਸ਼ਲੀ ਡਿਸਇੰਗੇਜਮੈਂਟ ਜਿਹਨੂੰ ਕਹਿੰਦੇ ਨਾ, ਦੋਨੋਂ ਜਿਹੜੀਆਂ ਫੌਜਾਂ ਨੇ ਇੱਕ ਦੂਜੇ ਦੇ ਸਾਹਮਣੇ ਬੈਠੀਆਂ ਨੇ। ਪੈਂਗੋਂਗ ਲੇਕ ਵਿੱਚ ਚਾਈਨਾ ਥੋੜ੍ਹੀ ਹੱਦ ਤੱਕ ਵਾਪਸ ਹੋਇਆ ਪਰ ਪੂਰਾ ਨਹੀਂ ਜਾ ਰਿਹਾ। ਟੈਪਸਾਂਗ ਵਿੱਚ ਜਿੱਥੇ ਸਾਡਾ ਦੌਲਤ ਬੇ ਗੋਲਡੀ ਏਅਰਫੀਲਡ ਹੈ, ਬੜਾ ਵਾਈਟਲ ਏਅਰਫੀਲਡ ਹੈ, ਉੱਥੇ ਚਾਈਨਾ ਬਿਲਕੁਲ ਨਹੀਂ ਹਟ ਰਿਹਾ। ਅੱਛਾ, ਏਰੀਆ ਜਿਹੜਾ ਗੋਗਰਾ ਹੈਗਾ ਗਲਵਾਨ ਦੇ ਹੇਠਾਂ, ਉੱਥੇ ਵੀ ਚਾਈਨਾ ਪੂਰਾ ਨਹੀਂ ਹਟਿਆ। ਯੈਸ, ਗਲਵਾਨ ਵੈਲੀ ਵਿੱਚ ਚਾਈਨਾ ਪਿੱਛੇ ਚਲੇ ਗਿਆ ਹੈਗਾ ਜਿੱਥੇ ਕਲੈਸ਼ ਹੋਇਆ ਸੀ। ਸੋ ਆਈ ਥਿੰਕ ਰਕਸ਼ਾ ਮੰਤਰੀ ਜੀ ਨੇ ਅੱਜ ਜਿਹੜੇ ਜਾ ਕੇ 2-3 ਗੱਲਾਂ ਉਹਨਾਂ ਨੇ ਇੰਪੋਰਟੈਂਟ ਕਹੀਆਂ ਨੇ। ਇੱਕ ਤਾਂ ਉਹਨਾਂ ਨੇ ਚੀਨ ਦਾ ਨਾਮ 2 ਵਾਰੀ ਲਿੱਤਾ ਹੈ ਆਪਣੇ ਭਾਸ਼ਣ ਵਿੱਚ, 2 ਵਾਰੀ ਚੀਨ ਦਾ ਨਾਮ ਲਿੱਤਾ। ਦੂਜਾ ਉਹਨਾਂ ਨੇ ਕਿਹਾ ਹੈਗਾ ਕਿ ਇਹ ਗੱਲਬਾਤ ਕਿਸ ਹੱਦ ਤੱਕ ਗੱਲ ਸੁਲਝੇਗੀ ਉਹ ਸਾਨੂੰ ਪਤਾ ਨਹੀਂ, ਕੋਈ ਗਰੰਟੀ ਨਹੀਂ। ਤੇ ਤੀਜਾ ਉਹਨਾਂ ਨੇ ਕਿਹਾ ਹੈ ਕਿ ਮੂੰਹ ਤੋੜ ਜਵਾਬ, ਉਹਨਾਂ ਨੇ ਕਿਹਾ ਮੂੰਹ ਤੋੜ ਜਵਾਬ। ਸੋ ਇਹਦਾ ਮਤਲਬ ਮੈਂ ਇਹ ਕੱਢਦਾ ਹੈਗਾ ਕਿ ਅਗਰ ਚਾਈਨਾ ਵਾਪਸ ਨਹੀਂ ਹਟਦਾ, ਉਹ ਜਿੱਥੇ ਸਾਡੀ ਟੈਰੀਟਰੀ 'ਚ ਆ ਕੇ ਬੈਠਾ ਹੈ, ਅਗਰ ਪੂਰੀ ਤਰ੍ਹਾਂ ਨਹੀਂ ਹਟਦਾ, ਤੇ ਇੰਡੀਆ ਮਿਲਟਰੀ ਪਾਵਰ ਯੂਜ਼ ਕਰੇਗੀ ਚਾਈਨਾ ਨੂੰ ਪਿੱਛੇ ਕਰਨ ਦੀ। ਵਿਕਰਮਜੀਤ ਸਿੰਘ, ਤੁਸੀਂ 3 ਪੁਆਇੰਟ ਗਿਣਾਏ ਆ ਵਿਕਰਮਜੀਤ ਸਿੰਘ, ਜਿੱਥੇ ਮੈਨੂੰ ਇਹ ਸਮਝ ਆ ਰਿਹਾ ਕਿ ਜੇ ਸਥਿਤੀ ਉਹੋ ਜਿਹੀ ਨਹੀਂ ਹੋ ਰਹੀ ਜੋ ਭਾਰਤ ਚਾਹੁੰਦਾ ਅਪ੍ਰੈਲ ਮਹੀਨੇ ਵਾਲੀ, ਇਸ ਦਾ ਮਤਲਬ ਇਹ ਹੈ ਜੇ ਤੁਸੀਂ ਅਖੀਰ ਵਿੱਚ ਇਹ ਗੱਲ ਕਹਿ ਰਹੇ ਹੋ ਕਿ ਮਿਲਟਰੀ ਪਾਵਰ ਵਰਤੀ ਜਾ ਸਕਦੀ ਹੈ ਭਾਰਤ ਵੱਲੋਂ, ਜੰਗ ਦੇ ਹਾਲਾਤ ਤਾਂ ਨਹੀਂ ਪੈਦਾ ਹੋ ਰਹੇ? ਨਹੀਂ, ਹੋ ਸਕਦੇ ਨੇ, ਪੋਸੀਬਿਲਿਟੀ, ਕੈਨੋਟ ਬੀ ਰੂਲਡ ਆਊਟ, ਕਿਉਂਕਿ ਅਗਰ ਚੀਨ ਹਟੇਗਾ ਨਹੀਂ ਤੇ ਸਾਡੀ ਆਪਣੀ ਟੈਰੀਟਰੀ, ਆਪਣੀ ਦੇਸ਼ ਦੀ ਜ਼ਮੀਨ ਤੇ ਅਸੀਂ ਉਹਨਾਂ ਨੂੰ ਨਹੀਂ ਦੇ ਸਕਦੇ ਨਾ, ਸਾਨੂੰ ਕੱਢਣਾ ਪੈਣਾ ਮਿਲਟਰੀ ਪਾਵਰ ਨਾਲ। ਠੀਕ ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈਣਾ ਵਿਕਰਮਜੀਤ, ਵਾਪਸ ਆਊਂਗਾ, ਇਹਨਾਂ ਸਿਆਸਤਦਾਨਾਂ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਾਂ ਕਿ ਅਸੀਂ ਕਿਹੜੇ ਹਾਲਾਤਾਂ ਵਿੱਚ, ਸਰਹੱਦ ਦੀ ਅਸਲ ਤਸਵੀਰ ਸਾਨੂੰ ਦਿਖਾਈ ਜਾ ਰਹੀ ਕਿ ਨਹੀਂ ਦਿਖਾਈ ਜਾ ਰਹੀ। ਸਵਾਲ ਇਸ ਦੇ ਵਿਚਾਲੇ ਅਮਰੀਕਾ ਦਾ ਵੀ ਹੋਣਾ ਚਾਹੀਦਾ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਚੀਨ ਬਾਰੇ ਜਿਹੜਾ ਬਿਆਨ ਆਇਆ ਉਸ ਨੂੰ ਹੀ ਸਮਝਣਾ ਪਵੇਗਾ। ਬ੍ਰੇਕ ਤੋਂ ਵਾਪਸ ਆਵਾਂਗੇ, ਗਰੰਟੀ ਕਿਉਂ ਨਹੀਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ, ਚੀਨ ਸੰਕਟ ਤੇ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਰੱਖਿਆ ਮੰਤਰੀ ਦੇ ਦੌਰੇ ਦੇ ਕੀ ਮਾਇਨੇ ਕੱਢੇ ਜਾਣ? ਗਰੇਵਾਲ ਸਾਹਿਬ, ਸਿੱਧਾ ਸਵਾਲ ਤੁਹਾਨੂੰ ਹੈ ਸਰ, ਪੋਜੀਸ਼ਨ ਹੈ ਜਿਹੜੀ ਉਹ ਚੰਗੀ ਨਹੀਂ ਹੈਗੀ ਭਾਰਤ ਦੀ, ਚਾਈਨਾ ਦੇ ਨਾਲ ਸਥਿਤੀ ਵਿਗੜੀ ਹੋਈ ਹੈ, ਇਸ ਲਈ ਰੱਖਿਆ ਮੰਤਰੀ ਨੂੰ ਉੱਥੇ ਜਾਣਾ ਪਿਆ? ਦੇਖੋ, ਇਹ ਇੱਕ ਸੈਨਾ ਨੂੰ ਵੀ ਹੌਸਲਾ ਦੇਣ ਵਾਲੀ ਗੱਲ ਆ, ਔਰ ਵੈਸੇ ਸਾਡੀ ਸੈਨਾ ਦੁਨੀਆ ਦੀ ਬਿਹਤਰੀਨ ਸੈਨਾਵਾਂ 'ਚੋਂ ਇੱਕ ਆ, ਪਰ ਪ੍ਰਧਾਨ ਮੰਤਰੀ ਜੀ ਤੋਂ ਬਾਅਦ ਰਾਜਨਾਥ ਜੀ ਨੇ ਸਿੱਧਾ ਸੰਦੇਸ਼ ਦਿੱਤਾ ਕਿ ਜੇ ਉਹ ਪਿੱਛੇ ਨਹੀਂ ਹਟਣਗੇ, ਸਾਡੀ ਜ਼ਮੀਨ ਖਾਲੀ ਨਹੀਂ ਕਰਨਗੇ, ਤਾਂ ਅਸੀਂ ਜ਼ਰੂਰ ਉਹ ਵਾਪਸ ਲਵਾਂਗੇ। ਉਹਦੇ ਲਈ ਕੋਈ ਵੀ ਸਾਧਨ ਹੋ ਸਕਦੇ ਨੇ, ਔਰ ਵਿਕਰਮ ਜੀ ਉੱਥੋਂ ਦੀ ਸਿਚੁਏਸ਼ਨ ਨੂੰ ਜ਼ਿਆਦਾ ਸਮਝਦੇ ਆ। ਮੈਂ ਵੀ ਇੱਕ ਅੱਧ ਵਾਰ ਗਿਆ, ਅਤੇ ਬਾਕੀ ਜਗ੍ਹਾ ਅਸੀਂ ਯਾਤਰਾ ਲੈ ਕੇ ਚਾਈਨਾ ਦੇ ਬਾਰਡਰ 'ਤੇ ਜਾਂਦੇ ਰਹਿੰਦੇ ਹਾਂ ਭਾਰਤ ਤਿੱਬਤ ਸਹਿਯੋਗ ਮੰਚ ਦੀ, ਤਾਂ ਉੱਥੇ ਜਿਹੜੀ ਸਥਿਤੀ ਆ ਉਹ ਇਹ ਆ ਕਿ ਪਹਿਲਾਂ ਵੀ 1962 ਦੇ ਵਿੱਚ ਚਾਈਨਾ ਨੇ ਆਪਣੇ ਆਪ ਹੀ ਪਿੱਛੇ ਹਟਿਆ ਸੀ। ਉਸ ਵੇਲੇ ਕਿਉਂ ਹਟਿਆ ਸੀ ਕਿ ਉੱਥੇ ਬਰਫ਼ ਪੈ ਜਾਂਦੀ ਸੀ ਬਹੁਤ ਜ਼ਿਆਦਾ, ਅਤੇ ਉਹਨਾਂ ਦੀ ਆਰਮੀ ਨੂੰ ਬਾਅਦ 'ਚ ਉੱਥੇ ਪਹੁੰਚਣਾ ਜ਼ਿਆਦਾ ਮੁਸ਼ਕਲ ਹੋ ਜਾਣਾ ਸੀ, ਅਤੇ ਇਸ ਕਰਕੇ ਉਹਨਾਂ ਨੇ ਸੀਜ਼ ਫਾਇਰ ਕੀਤਾ ਸੀ ਔਰ ਆਪਣੇ ਆਪ ਹੀ ਪਿੱਛੇ ਹਟ ਗਏ ਸੀ। ਔਰ ਹੁਣ ਵੀ ਆ ਜਿਹੜਾ ਸਮਾਂ ਅੱਗੇ ਆ ਰਿਹਾ ਉਹਦੇ 'ਚ ਉਹਨਾਂ ਦੇ ਲਈ, ਉਹਨਾਂ ਦੀ ਸੈਨਾ ਦੇ ਲਈ ਹਾਲਾਤ ਬਹੁਤ ਜ਼ਿਆਦਾ ਬਿਹਤਰ ਨਹੀਂ ਹੈ, ਔਰ ਉਹ ਪਿੱਛੇ ਤੋਂ ਉਹਨਾਂ ਦਾ ਸੰਪਰਕ ਜ਼ਰੂਰ ਕੱਟੇਗਾ, ਹਾਲਾਂਕਿ ਹੁਣ ਉਹਨਾਂ ਨੇ ਬਹੁਤ ਸਾਰੇ ਏਅਰਬੇਸ ਬਣਾ ਲਏ ਆ। ਪਰ ਮੈਂ ਸਮਝਦਾ ਕਿ ਹਿੰਦੁਸਤਾਨ ਦੀ ਸੈਨਾ ਦੇ ਲਈ ਹੁਣ ਹਾਲਾਤ ਬਿਹਤਰ ਰਹਿਣਗੇ ਉੱਥੇ, ਔਰ ਚਾਈਨਾ ਨੂੰ ਜ਼ਰੂਰ ਪਿੱਛੇ ਹਟਣਾ ਪਏਗਾ। ਇਹ ਸੰਦੇਸ਼ ਜਿਹੜਾ ਰੱਖਿਆ ਮੰਤਰੀ ਜੀ ਨੇ ਜਿਹੜਾ ਦਿੱਤਾ, ਮੈਂ ਸਮਝਦਾ ਇਹ ਮੌਸਮ 'ਤੇ ਨਿਰਭਰ ਹੈ? ਨਹੀਂ, ਮੌਸਮ 'ਤੇ ਨਿਰਭਰ ਨਹੀਂ ਹੈਗੇ, ਅਸੀਂ ਬਿਲਕੁਲ ਮੌਸਮ 'ਤੇ ਨਿਰਭਰ ਨਹੀਂ ਹੈ, ਪਰ ਮੌਸਮ ਵੀ ਇੱਕ
हालात तो पैदा करता ही है ना हर कंट्री के लिए। तो मैं ये नहीं कहता कि चाइना ने कोई अरेंजमेंट नहीं किए, चाइना ने बहुत ज़्यादा अरेंजमेंट किए हुए हैं। और अज के हालात जोड़े हैं हिंदुस्तान के भी अलग ने, चाइना के भी अलग ने उस 62 तो बाद। पर मैं समझदा कि जिस तरह दुनिया की हिमायत हिंदुस्तान के नाल है और हिंदुस्तान अपनी तरफों जोड़ा है असी सच्चाई के राह चल कह रहे हो कि दुनिया हिंदुस्तान के नाल खड़ी है, देश के नाल खड़ी है, भारत के नाल खड़ी है। मैं भारत शब्द वरतूंगा। सवाल यह है अगर विरोधी राहुल गांधी हरी सवाल चुकते पे है गुआढ़ियों ही रिश्ते बिगाड़ चुके हैं, साढ़े कोई नहीं खड़ा गा, उन्होंने स्टेटमेंट तुम देखी अभी इस तरह वो की कहते हैं की नहीं कहते अलग गल आ। मगर जो सच्चाई लोगों के सामने आनी है कि साड़ी किसी भी जमीन पर चाइना का कोई कब्जा नहीं है, वो असी जे थोड़े बहुत डिफरेंस है भी वह भी खाली करवा लाँगे। तो ये चाइना एक संदेश चला गया कि हिंदुस्तान जोड़ा है इस वे बिल्कुल पिछे नहीं हटेगा और अपनी एक इंच भी जमीन नहीं देगा। ठीक है, ठीक। और इस वे की है कि 1962 की सी कि साड़ी जी लीडरशिप थी जी सरकार सी वह कमज़ोर सी, सेना साड़ी उस समय भी बहुत बेहतरीन सी, आज सेना भी बेहतरीन है और साड़ी लीडरशिप भी बहुत मजबूत। मैं एक सबका जनरल पढ़ रहा सीगा, उन्होंने कहा कि जे चाइना इस स्थिति पर अड़िया रहा तो 1962 तो बाद भारत का सब तो बड़ा नुकसान होगा। यह गर्व साहब तुम कह रहे हो कि उस वे सरकार कमजोर सी, इस वे सरकार तेज है, सरकार मजबूत है। मैं समझदा ये विक्रम जी ज़्यादा बेहतर दस सकते हैं क्योंकि इन्होंने एक्सपर्टीज है। ठीक है मिस्टर मांगट, तुहाडे लीडर राहुल गांधी वो ज़्यादा सच बोलते पे है जां सिर्फ सियासत करते पे है, असल च कहना की चाहते हो तुसी, तुसी देश की सरकार दे नाल खड़ना क्यों नहीं चाहते? केपी जी देखो सारे हिंदुस्तान के लोग इंकलूडिंग राहुल गांधी जी देश की सरकार दे नाल खड़ना चाहते हैं। सवाल यह है कि जिहड़ी मोदी सरकार है वो देश दे नाल खड़ी है कि नहीं। मैं कुछ पॉइंट दसूंगा। आपां गल करदे हैं करोना दी, उदों देश नूं पहला आगाह किया गया, सरकार ने साडा मजाक उड़ाया, फिर असीं इकोनमी दे उत्ते इहदे इंपैक्ट की गल की, सरकार ने इहनूं सीरियसली नहीं लिया। चलो लिविंग दैट असाइड, हुण गरेवाल साहब गल कर रहे हैं भी सरकार उदों दी कमजोर सी, साडी बहुत मजबूत सी। गरेवाल साहब चाइना अंदर आ किवें गया जे तुसीं मजबूर सी? मैं एक कुछ फैक्ट कोट करना चाहुंदा जी। द हिंदू दे विच 19 दिसंबर 2017 एक रिपोर्ट छपी सी पार्लीमेंट दे विच, इन्हां दे मैंबर पार्लीमेंट दे कंसर्न मिनिस्ट्री ने स्टेटमेंट दित्ती सी, देयर हैज बीन 230% इंक्रीज इन सीज फायर वायोलेशन द गवर्नमेंट। उस तो बाद 27 दिसंबर 2019 की एक स्टेटमेंट है जिदे विच ये कहा कि 2019 दे विच 3200 सीज फायर वायोलेशन हो चुकी हैं जेड़ियां कि पिछले 15 साल दियां सब तो हाई है। एक केड़ी कच्चे कमजोर सरकार नहीं ते की है? तुसी देखो नेपाल सानू अखां विखाई जांदा है, पाकिस्तान इन्नी सीज फायर वायोलेशन करी जा रहा है, उस तो बाद श्रीलंका नाल साडे टर्म्स अच्छे नहीं हैगे, चाइना इंट्रूड कर चुका है। हुण सरकार जां तां प्रधानमंत्री जी झूठ बोल रहे हैं जां डिफेंस मंत्री जी झूठ बोल रहे हैं जां आर्मी दी कोई, मतलब तिन्नां दे विच सेंक है नहीं का, कोई कुछ स्टेटमेंट दे रहा कोई कुछ स्टेटमेंट दे रहा। अपार्ट फ्रॉम दैट हुण ही रीसेंट दे विच ईरान हैज ऑल्सो बैकस्टैप दस, ये साडी कहो जी फॉरन पॉलिसी है? ईरान की स्टेटमेंट आ चुकी है, ईरान की अपडेटेड स्टेटमेंट भी ध्यान रखो। ईरान की स्टेटमेंट की है? द डोर्स आर ओपन, द डोर्स आर ओपन, बट पहला जी फर्स्ट कंडीशन की है? उन्होंने कहा हाँ इंडिया नू ले सकदे हाँ। हाँ जी, तो गरेवाल साहब नू मेरा बड़ा हाथ जोड़ के बेनती है तुसी देश नू गुमराह ना करो, जेड़ी सिचुएशन है देश दे हरेक नागरिक दा हक बनता है वह जानन नू, और एक्सेप्ट करो ये 56 इंच की नहीं, ये बड़ी डरपोक सरकार है। मैं वापस आऊंगा मिस्टर मंगल। विक्रमजीत, ये 1962 ते 2020 दा कंपैरिजन शुरू होना हो गया, देश में चलता भी यही पिया। विक्रमजीत सिंह मेरा सवाल यह है, देश की जनता नू जिन्हां ने इन्हां नू लोकां नू इत्थे इत्थों तक चुन के भेजिया, जिन्हां नू आपदी फौज ते माण इन्ना हैगा, उस फौज दे कोले जाके रक्षा मंत्री जदों उन्हां नू मठियाई खवाउंदे आ उदों उत्थे जाके गल कहिंदे आ एक इंच जमीन किसी नू नहीं लैण देवांगे। सर उस फौज दे सामने जिहड़ी फौज नू पता इत्थे स्थिति की हैगी है, उस फौज दे सामने यह बयान का मतलब की है? विक्रमजीत सिंह देखो
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਰਕਾਰ ਨੇ ਕਾਫੀ ਹੱਦ ਤੱਕ ਇਹ ਚੀਜ਼ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਈਨਾ ਸਾਡੀ ਟੈਰੀਟਰੀ 'ਚ ਆ ਕੇ ਬੈਠ ਕੇ ਆਕੂਪਾਈ ਕਰ ਲਿਆ ਹੈਗਾ। ਔਰ ਇਹ ਸਰਕਾਰ ਨੇ ਵੈਸੇ ਇਨਡਾਇਰੈਕਟਲੀ ਆਪ ਐਡਮਿਟ ਕੀਤਾ ਹੈ, ਕਿਉਂਕਿ ਅਗਰ ਤੁਸੀਂ ਫੋਰਨ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੀ ਸਟੇਟਮੈਂਟ ਦੇਖੋ ਤੇ ਉਹਨਾਂ ਨੇ ਲਿਖਿਆ ਆਪਣੀ ਸਟੇਟਮੈਂਟ ਵਿੱਚ ਕਿ ਸਾਡੇ ਜਿਹੜੀ ਪੈਟਰੋਲਸ ਹੁੰਦੇ ਨੇ ਜਿਹੜੇ ਐਲ ਏ ਸੀ ਤੱਕ ਜਾਂਦੇ ਨੇ ਦੇ ਆਰ ਬੀਂਗ ਸਟੋਪ ਦੇ ਆਰ ਬੀਂਗ ਹਿੰਡਰਡ। ਉਹਦਾ ਇਹ ਮਤਲਬ ਹੋਇਆ ਕਿ ਅਸੀਂ ਆਪਣੀ ਐਲ ਏ ਸੀ ਤੱਕ ਨਹੀਂ ਪਹੁੰਚ ਸਕਦੇ। ਔਰ ਕਿਉਂ ਨਹੀਂ ਪਹੁੰਚ ਸਕਦੇ? ਕਿਉਂਕਿ ਚਾਈਨਾ ਉੱਥੇ ਆ ਕੇ ਬਹਿ ਕੇ ਸਾਨੂੰ ਰੋਕ ਰਿਹਾ ਹੈਗਾ। ਔਰ ਸਰਕਾਰ ਨੇ ਇਸ ਚੀਜ਼ ਨੂੰ ਕਿਉਂ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ? ਕਿਉਂਕਿ ਉਹਨਾਂ ਲਈ ਸਰਕਾਰ ਲਈ ਇਹ ਪੋਲੀਟੀਕਲੀ ਡੈਮੇਜਿੰਗ ਹੈਗਾ। ਕਿਉਂਕਿ ਦੇਖੋ ਪਾਕਿਸਤਾਨ ਨਾਲ ਤੇ ਮੋਦੀ ਸਾਹਿਬ ਨੇ ਕਿਹਾ ਸੀ ਕਿ ਹਮ ਤੋਂ ਉਨਕੇ ਘਰ ਮੇ ਘੁਸ ਕੇ ਮਾਰ ਕੇ ਆਏ ਉਨਕੋ, ਜਦ ਬਾਲਾਕੋਟ ਕੀਤਾ ਔਰ ਸਰਜੀਕਲ ਸਟ੍ਰਾਈਕਸ ਕੀਤੀਆਂ ਸੀ ਉੜੀ ਦੇ ਬਾਅਦ ਕਿ ਹਮਨੇ ਘਰ ਮੇ ਘੁਸ ਕੇ ਮਾਰਾ ਉਹਨੇ। ਹੁਣ ਇਹ ਕਿਸ ਤਰ੍ਹਾਂ ਮੰਨ ਸਕਦੇ ਨੇ ਕਿ ਚਾਈਨਾ ਸਾਡੇ ਘਰ 'ਚ ਘੁਸ ਗਿਆ ਹੈਗਾ? ਔਰ ਚਾਈਨਾ ਇੱਕ ਜਗ੍ਹਾ ਨਹੀਂ ਆਇਆ, ਚਾਈਨਾ ਏਰੀਆ ਹੌਟ ਸਪ੍ਰਿੰਗ, ਗੋਗਰਾ, ਪੈਂਗੋਂਗ, ਟੈਪਸਾਂਗ, ਨਕੂਲਾ ਇਨ ਸਿੱਕਿਮ, ਪੰਜ ਜਗ੍ਹਾ ਤੇ ਤੁਹਾਨੂੰ ਮੈਂ ਗਿਣਾਤੀ ਆ ਜਿੱਥੇ ਚਾਈਨਾ ਨੇ ਇੰਟਰੂਜਨ ਕੀਤੀ ਹੈ, ਕੁਛ ਹੱਦ ਤੱਕ ਵਾਪਸ ਚਲੇ ਗਏ। ਤਾਂ ਮੈਂ ਇੱਕ ਹੋਰ ਇੰਪੋਰਟੈਂਟ ਪੁਆਇੰਟ ਵਿੱਚ ਤੁਹਾਡੇ ਵਿਊਅਰਸ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇੱਕ ਤਾਂ ਗੱਲ ਹੈ ਕਿ ਸਾਡੀ ਫੌਜਾਂ ਦੋਨੋਂ ਜਿੱਥੇ ਬਿਲਕੁਲ ਕਨਫਰੰਟੇਸ਼ਨ ਤੇ ਬੈਠੀਆਂ ਸੀਗੀਆਂ, ਲਾਈਕ ਪੈਂਗੋਂਗ, ਗਲਵਾਨ, ਠੀਕ ਹੈ, ਬਿਲਕੁਲ ਨਾਲ ਨਾਲ। ਦੂਜੀ ਜਿਹੜੀ ਵੱਡੀ ਪ੍ਰੋਬਲਮ ਹੈ ਉਹ ਹੈ ਕਿ ਦੋਨੋਂ ਭਾਰਤ ਤੇ ਚੀਨ ਨੇ ਬੜੀ ਜ਼ਿਆਦਾ ਤਾਦਾਦ ਵਿੱਚ ਆਪਣੀ ਆਰਮੀ ਨੂੰ ਉੱਥੇ ਭੇਜਿਆ ਹੈਗਾ। ਤਿੰਨ ਤਿੰਨ ਡਿਵੀਜ਼ਨ ਚਾਈਨਾ ਦੀ ਔਰ ਤਿੰਨ ਡਿਵੀਜ਼ਨ ਇੰਡੀਆ ਦੀ ਲਦਾਖ ਪਹੁੰਚ ਗਈਆਂ ਨੇ, ਆਪਣੀ ਸਾਈਡ ਤੇ ਬੈਠੀਆਂ ਨੇ। ਨਾਓ ਦਾ ਇਸ਼ੂ ਇਜ਼ ਕਿ ਅਗਰ ਚਾਈਨਾ ਪਿੱਛੇ ਨਹੀਂ ਹਟਦਾ, ਆਪਣੀ ਪਿੱਛੇ ਉਹਨਾਂ ਦੀ ਜਿਹੜੀਆਂ ਵੱਡੀਆਂ ਫੌਜਾਂ ਬੈਠੀਆਂ ਨੇ, ਤੇ ਸਾਨੂੰ ਵਿੰਟਰ ਵਿੱਚ ਆਪਣੀ ਫੌਜ ਅੱਗੇ ਰੱਖਣੀ ਪੈਣੀ ਹੈ ਤਿੰਨ ਡਿਵੀਜ਼ਨ। ਔਰ ਤਿੰਨ ਡਿਵੀਜ਼ਨ ਨੂੰ ਵਿੰਟਰ ਵਿੱਚ, ਕਿਉਂਕਿ ਸਾਡੇ ਲਦਾਖ ਔਰ ਮਨਾਲੀ ਰੂਟ ਬੰਦ ਹੋ ਜਾਂਦਾ ਹੈ 6 ਮਹੀਨੇ ਲਈ, ਸਾਨੂੰ ਲੋਜਿਸਟਿਕਸ ਉਹਦੇ ਲਈ ਅਰੇਂਜ ਕਰਨੀ ਹੈ 30,000 ਟਰੁੱਪਸ ਐਕਸਟਰਾ। ਔਨ ਚਾਈਨੀਜ਼ ਸਾਈਡ ਉਹਨਾਂ ਦੀ ਇੱਕ ਐਡਵਾਂਟੇਜ ਇਹ ਹੈਗਾ ਕਿ ਜਿਹੜਾ ਟਿਬਟਨ ਪਲੈਟੂ ਹੈ ਉਹ ਫਲੈਟ ਹੈ, ਉੱਥੇ ਬਰਫ਼ ਵੀ ਘੱਟ ਪੈਂਦੀ ਹੈ, ਸੋ ਦੇ ਕੈਨ ਮੂਵ ਫੋਰਵਰਡ ਵੈਰੀ ਕੁਇਕਲੀ ਇਨ ਟੂ ਆਰ ਸਾਈਡ ਆਫ ਦੀ ਐਲ ਸੀ। ਸੋ ਦਿਸ ਇਜ਼ ਅ ਵੈਰੀ ਸੀਰੀਅਸ ਕੰਸਰਨ ਕਿ ਅਗਰ ਜਦ ਵਿੰਟਰ ਆਏਗਾ ਤੇ ਚਾਈਨਾ ਆਪਣੀ ਵੱਡੀ ਫੌਜ ਨੂੰ ਪਿੱਛੇ ਕਰੇਗਾ ਕਿ ਨਹੀਂ ਕਰੇਗਾ? ਵਿਕਰਮਜੀਤ ਸਿੰਘ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਦੇਸ਼ ਮੌਸਮ ਤੇ ਡਿਪੈਂਡ ਰਹੂਗਾ ਹੁਣ ਜਾਂ ਮੋਦੀ ਤੇ ਡਿਪੈਂਡ ਰਹੂਗਾ? ਨਹੀਂ ਦੇਖੋ ਜੀ, ਮਾਊਂਟੇਨ ਵਾਰਫੇਅਰ ਵਿੱਚ ਮੌਸਮ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਇਹ ਤੁਸੀਂ ਆਪ ਹੀ ਦੇਖ ਲਓ ਕਿ ਨੈਪੋਲੀਅਨ ਨੇ ਜਦ ਰਸ਼ੀਆ ਨੂੰ ਇਨਵੇਡ ਕੀਤਾ ਸੀ, ਜਾਂ ਜਰਮਨੀ ਹਿਟਲਰ ਨੇ ਰਸ਼ੀਆ ਨੂੰ ਇਨਵੇਡ ਕੀਤਾ ਸੀ 1941 ਵਿੱਚ, ਤਾਂ ਰਸ਼ੀਅਨ ਵਿੰਟਰ ਪਲੇਡ ਅ ਵੈਰੀ ਇੰਪੋਰਟੈਂਟ ਰੋਲ। ਸੋ ਵਿੰਟਰ ਵਿੱਚ ਚਾਈਨਾ ਕਿੰਨੀ ਹੱਦ ਤੱਕ ਆਪਣੀ ਪੋਜੀਸ਼ਨ ਮੇਨਟੇਨ ਕਰੇਗਾ ਇਹ ਇੱਕ ਸਵਾਲ ਹੈਗਾ, ਠੀਕ ਹੈ, ਕਿਉਂਕਿ ਉਹ ਫਾਰਵਰਡ ਆ ਗਏ ਨੇ ਔਰ ਉਹਨਾਂ ਨੂੰ ਹੁਣ ਵਿੰਟਰ ਉੱਥੇ ਬਹਿਣਾ। ਵੇਅਰ ਜਿਹੜੇ ਸਾਡੇ ਟਰੁੱਪਸ ਨੇ ਦੇ ਆਰ ਦਾ ਵਰਲਡ ਬੈਸਟ ਟਰੁੱਪਸ ਇਨ ਹਾਈ ਆਲਟੀਟਿਊਡ ਵਾਰਫੇਅਰ, ਰੂਸੀ ਹਥਿਆਰਾਂ ਨਾਲ ਰਾਜਨਾਥ ਸਿੰਘ ਨੇ ਡਰੈਗਨ ਨੂੰ ਕਿੰਨਾ ਡਰਾ ਦਿੱਤਾ? ਸਵਾਲ ਇਹ ਵੀ ਹੈਗਾ, ਇੱਕ ਮਿਸਟਰ ਟਰੰਪ ਵਾਲਾ ਸਵਾਲ ਅਸੀਂ ਛੱਡਿਆ ਸੀਗਾ ਪਿਛਲੇ ਸੈਗਮੈਂਟ ਵਿੱਚ, ਉਹ ਅਸੀਂ ਨਹੀਂ ਪੁੱਛ ਸਕੇ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਡੋਨਲਡ ਟਰੰਪ ਦੀ ਸਟੇਟਮੈਂਟ ਆ ਜਿਹੜੀ, ਉਸ ਦਾ ਅਸਰ ਕੋਈ ਹੋਵੇਗਾ ਜਾਂ ਨਹੀਂ ਹੋਵੇਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਜ਼ਰੂਰ ਹੋਵੇਗਾ। ਚੀਨ ਸੰਕਟ 'ਤੇ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਰੱਖਿਆ ਮੰਤਰੀ ਦੇ ਦੌਰੇ ਦੇ ਕੀ ਮਾਇਨੇ ਕੱਢੇ ਜਾਣ? ਗੁਰਮਨੀਤ ਮਾਂਗੜ, ਤੁਸੀਂ ਕੋਈ ਗੱਲ ਕਹਿਣਾ ਚਾਹ ਰਹੇ ਸੀਗੇ, ਉਸ ਗੱਲ ਦੇ ਨਾਲ ਮੇਰਾ ਸਵਾਲ ਵੀ ਲੈ ਲਓ। ਵਿਕਰਮਜੀਤ ਸਿੰਘ ਹਰੀ ਇਸ ਵਿਸ਼ੇ ਦੇ ਮਾਹਰ ਹੈ, ਖੁਦ ਉੱਥੇ ਜਾ ਕੇ ਆਏ ਹੋਏ ਆ ਕਈ ਥਾਵਾਂ 'ਤੇ, ਇਹ ਇਹਨਾਂ ਨੇ ਦੇਖਿਆ ਹੋਇਆ, ਵਾਰ ਕੋਰਸਪੋਂਡੈਂਟ ਨੇ, ਇਹ ਕਰਗਿਲ ਵਾਰ ਵੀ ਇਹਨਾਂ ਨੇ ਕਵਰ ਕੀਤੀ ਹੋਈ, ਇਹਨਾਂ ਨੂੰ ਪਤਾ ਸਾਰੀ ਸਥਿਤੀ। ਜੇ ਇਹ ਕਹਿ ਰਹੇ ਆ ਕਿ ਸਾਡੀ, ਜੇ ਇਹ ਕਹਿ ਰਹੇ ਆ ਮਾਂਗੜ ਸਾਹਿਬ, ਜੇ ਇਹ ਕਹਿ ਰਹੇ ਆ ਕਿ ਸਾਡੀ ਜਿਹੜੀ ਸਾਡੀ ਫੌਜ ਆ, ਜਿਹੜੀ ਸਾਡੇ ਜਵਾਨ ਹੈ, ਉਹ ਉਚਾਈਆਂ 'ਤੇ ਬਹੁਤ ਵੱਡੀ ਸਮਰੱਥਾ ਰੱਖਦੀ ਹੈ, ਦੁਨੀਆ ਦੀ ਸਭ ਤੋਂ ਵੱਡੀ ਤਾਕਤ ਹੈ ਸਾਡੀ ਫੌਜ, ਤੁਸੀਂ ਸਰ ਸਿਆਸਤ ਕਰਕੇ ਫੌਜ ਦਾ ਮੋਰਾਲ ਨਹੀਂ ਡਾਊਨ ਕਰਦੇ ਤੁਸੀਂ ਲੋਕ? ਕੇਪੀ ਜੀ, ਦੇਖੋ ਮੇਰਾ ਸਵਾਲ ਜਿਹੜਾ ਬਿਲਕੁਲ ਇਸੇ ਚੀਜ਼ ਦੇ ਨਾਲ ਰਿਲੇਟਡ ਹੈ। ਪਹਿਲੀ ਗੱਲ ਤੇ ਮੇਰੇ ਖਿਆਲ ਨਾਲ ਕੋਈ ਵੀ ਪੋਲੀਟੀਸ਼ੀਅਨ ਇੰਡੀਆ ਦੇ ਵਿੱਚ ਆਪਣੀ ਫੌਜ ਦਾ ਮੋਰਾਲ ਡਾਊਨ ਕਰਨ ਵਾਲੀ ਗੱਲ ਨਹੀਂ ਕਰ ਸਕਦਾ। ਦੂਜੀ ਗੱਲ, ਮੈਂ ਵਿਕਰਮ ਜੀ ਦੀ ਗੱਲ ਤੋਂ ਹੀ ਇੱਕ ਗੱਲ ਅੱਗੇ ਪੁੱਛਣਾ ਚਾਹ ਰਿਹਾ ਸੀਗਾ
नो डाउट जिहड़ी साडी माउंटेन डिविजन्स हैगियां आपणीआं हुणी मेरे ख्याल नाल रीसेंटली एक होर नवीं रेस कीती गई है, बट द पॉइंट जिद्दां कि विक्रमजीत जी ने कहा कि जदों बर्फ पएगी उदों एज किहदे कोल होवेगा। वी हैड बेस्ट आर्मी वैन कारगिल हैपन्ड, वी वर फार बैटर दैन पाकिस्तान, बट सी वट कैजुअलिटीज वी हैड टू सफर। नाउ द पॉइंट इज are we prepared for that? What is the edge that China has? Je unna kol utthe excess of troop mobilization sade nalo better hai, no matter how efficient your army is, without proper supply chain you are nothing. Vikramji ne bada acha quote kita ki us world war 2 de vich jehdi panzer division sigi Germany di tank division oh best sigi, they had every best equipment, lekin ਉੱਥੇ ਬਰਫ ਇੰਨੀ ਪੈ ਗਈ ਦੇ ਕੁਡ ਨਾਟ ਪਰਫੋਰਮ। ਇੱਕ ਸਟੈਲਿਨ ਗ੍ਰੈਡ ਤੋਂ ਅੱਗੇ ਉਹ ਨਹੀਂ ਵੱਧ ਪਏ, ਉਹਨਾਂ ਵਾਰ ਹਾਰ ਗਏ ਵਰਲਡ ਵਾਰ 2, ਜਿੱਤੀ ਹੋਈ ਵਰਲਡ ਵਾਰ। ਪੁਆਇੰਟ ਥੋੜਾ ਜਿਹਾ ਕਲੀਅਰ ਕਰ ਦਿਓ, ਤੁਹਾਨੂੰ ਮੌਸਮ ਤੇ ਇਤਰਾਜ਼ ਆ ਜਾਂ ਮਿਸਟਰ ਮੋਦੀ ਤੇ ਇਤਰਾਜ਼ ਆ? ਹਾਂਜੀ, ਤੁਹਾਨੂੰ ਮੌਸਮ ਤੇ ਇਤਰਾਜ਼ ਆ ਜਾਂ ਮਿਸਟਰ ਮੋਦੀ ਤੇ ਇਤਰਾਜ਼ ਆ? ਪੁਆਇੰਟ ਕਲੀਅਰ ਕਰ ਦਿਓ ਮੈਨੂੰ ਥੋੜਾ ਜਿਹਾ। ਮੈਨੂੰ ਇਹ ਸਰਕਾਰ ਦੀ ਇੰਟੈਂਸ਼ਨ ਤੇ ਇਤਰਾਜ਼ ਹੈ ਜੀ, ਉਹਦੇ ਤੇ ਡਾਊਟ ਹੈ। ਮੈਨੂੰ ਆਪਦੀ ਫੌਜ ਤੇ ਕੋਈ ਡਾਊਟ ਨਹੀਂ। ਵੈਦਰ ਸਾਰਿਆਂ ਨੂੰ ਪਤਾ ਵੀ ਉੱਥੇ ਐਕਸਟ੍ਰੀਮ ਵੈਦਰ ਹੋ ਜਾਂਦਾ, ਉਹ ਤਾਂ ਫੈਕਟ ਹੈ, ਯੂਨੀਵਰਸਲ ਫੈਕਟ ਹੈ। ਬਟ ਦ ਥਿੰਗ ਇਜ਼, ਕਿਹੜੀ ਇੰਟੈਂਸ਼ਨ ਤੇ ਸ਼ੱਕ ਹੈ ਸਰ? ਕਿਹੜੀ ਇੰਟੈਂਸ਼ਨ ਤੇ? ਵਿਕਰਮਜੀਤ ਹੋਰਾਂ ਨੇ ਗੱਲ ਕਹੀ ਹੈ ਕਿ ਸਰਕਾਰ ਨੇ ਪਹਿਲਾਂ ਕੁਝ ਚੀਜ਼ਾਂ ਲੁਕਾਈਆਂ, ਬਾਅਦ 'ਚ ਇਨਡਾਇਰੈਕਟਲੀ ਉਸ ਚੀਜ਼ ਨੂੰ ਪ੍ਰਵਾਸ਼ੀ ਕੀਤਾ ਗਿਆ, ਦੱਸਣ ਦੀ ਕੋਸ਼ਿਸ਼ ਕੀਤੀ ਗਈ। ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਵੱਲੋਂ ਜਾਂ ਹੋਰ ਜਿਹੜੇ ਬਿਆਨ ਆਏ ਆ ਉਹਨਾਂ ਦੱਸਿਆ ਗਿਆ, ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਨੇ ਵੀ ਗੱਲ ਤਕਰੀਬਨ ਸਪਸ਼ਟ ਕੀਤੀ ਹੈ। ਮਾਂਗੜ ਸਾਹਿਬ, ਤੁਹਾਡਾ ਇਤਰਾਜ਼ ਹੈ ਕਿਹਦੇ ਤੇ ਹੈ ਅਸਲ 'ਚ? ਹੁਣ ਹੁਣ ਕੀ ਇਤਰਾਜ਼ ਹੈ, ਇੰਟੈਂਸ਼ਨ ਕਿਹੜੀ ਇੰਟੈਂਸ਼ਨ ਦੇ ਇਤਰਾਜ਼? ਮੇਰਾ ਬਿਲਕੁਲ ਇਤਰਾਜ਼ ਇਹ ਹੈਗਾ ਆ ਕਿ ਪਹਿਲੀ ਗੱਲ ਤੇ ਇਨੀਸ਼ੀਅਲੀ ਗਵਰਨਮੈਂਟ ਆਫ ਇੰਡੀਆ, ਡਿਫੈਂਸ ਮਿਨਿਸਟਰੀ, ਐਕਸਟਰਨਲ ਅਫੇਅਰ ਮਿਨਿਸਟਰੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਇਟ ਵਾਸ ਓਨਲੀ ਆਫਟਰ ਸਮ ਸੈਟੇਲਾਈਟ ਇਮੇਜਸ ਵਰ ਯੂ ਨੋ ਕਵਰਡ ਬਾਈ ਸਮ ਇੰਟਰਨੈਸ਼ਨਲ ਚੈਨਲ, ਦੈਨ ਦੇ ਸਟਾਰਟਡ। ਜੇ ਮੈਂ ਗਲਤ ਹੋਵਾਂ ਵਿਕਰਮ ਜੀ ਮੈਨੂੰ ਕਰੈਕਟ ਕਰ ਦਿਓ, ਉਦੋਂ ਬਾਅਦ ਗਵਰਨਮੈਂਟ ਨੇ ਕਿਹਾ ਵੀ ਲੈ ਵੀ ਇਹ ਤਾਂ ਹੁਣ ਗੱਲ ਹੋ ਗਈ, ਸਾਨੂੰ ਕਰਨਾ ਪੈਣਾ। ਉਸ ਤੋਂ ਬਾਅਦ ਇੱਕ ਨਾਰਥ ਈਸਟ ਦੇ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਨੇ ਬੜਾ ਰੌਲਾ ਪਾਇਆ, ਠੀਕ ਹੈ, ਤਾਂ ਵੀ ਸਰਕਾਰ ਨੇ ਉਹਦੀ ਆਵਾਜ਼ ਦੱਬਤੀ। ਅੱਜ ਸਮਾਂ ਇਹ ਹੈ ਕਿ ਬੀਜੇਪੀ ਦਾ ਇੰਟਾਇਰ ਰਾਈਟ ਫਰੋਮ ਕੌਂਸਲਰ ਟੂ ਮੈਂਬਰ ਪਾਰਲੀਮੈਂਟ ਫਰੋਮ ਲਦਾਖ ਰੀਜਨ ਆਰ ਕਰਾਇੰਗ ਲਾਊਡਲੀ, ਦੇ ਆਰ ਮੇਕਿੰਗ ਨੋਇਸ ਕਿ ਚਾਈਨਾ ਇਜ਼ ਇੰਟਰੂਡਿੰਗ, ਬਟ ਦੀ ਗਵਰਨਮੈਂਟ ਸੇਜ਼ ਪਹਿਲੀ ਗੱਲ ਤਾਂ ਮੈਂ ਇੱਕ ਚੀਜ਼ ਕੇ ਪੀ ਜੀ ਕਹਿਣੀ ਚਾਹੁੰਦਾ ਕਿ ਜਿਹੜੀ ਕਾਂਗਰਸ ਹੈ ਨਾ ਇਸ ਵੇਲੇ, ਉਹ ਇੱਕ ਜਿਸ ਤਰ੍ਹਾਂ ਅਪੋਜੀਸ਼ਨ ਨੂੰ ਰੋਲ ਕਰਨਾ ਚਾਹੀਦਾ ਉਹ ਨਹੀਂ ਕਰ ਰਹੀ। ਨਹੀਂ, ਉਹ ਜਿਹੜੀ ਤੁਸੀਂ ਲੁਕੋ ਰਹੇ ਹੋ ਉਸਦੇ ਨਾਲ ਕਾਂਗਰਸ ਜਾਂ ਹੋਰ ਕੋਈ ਵਿਰੋਧੀ ਧਿਰ ਕਿਵੇਂ ਤੁਰ ਪਊ? ਕੁਛ ਲੁਕੋਇਆ ਜਾ ਸਕਦਾ ਜੀ, ਜਿਸ ਤਰ੍ਹਾਂ ਵਿਕਰਮ ਜੀ ਜਰਨਲਿਸਟ ਨੇ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਲੋਕਾਂ ਦੇ ਸਾਹਮਣੇ ਅਸਲੀ ਗੱਲ ਰੱਖਦੇ ਆ। ਤੁਸੀਂ ਇਹ ਬਰੀਫਿੰਗ ਕਰਵਾ ਦਿਆ ਕਰੋ ਗਰੇਵਾਲ ਸਾਹਿਬ, ਬਰੀਫਿੰਗ ਦੀ ਆਵਾਜ਼ ਵਾਰ ਵਾਰ ਉੱਠਦੀ ਹੈ, ਕਰਗਿਲ ਵੇਲੇ ਵੀ ਬਰੀਫਿੰਗ ਹੁੰਦੀ ਰਹੀ ਨਾ? ਸਭ ਕੁਛ ਹੋਏਗਾ, ਸਭ ਕੁਛ ਹੋਏਗਾ, ਕੋਈ ਨਹੀਂ। ਸਭ ਤੋਂ ਬੜੀ ਗੱਲ ਇਹ ਆ ਕਿ ਜਦੋਂ ਪ੍ਰਧਾਨ ਮੰਤਰੀ ਜਾ ਕੇ ਉੱਥੇ ਕਹਿੰਦੇ ਆ ਔਰ ਡਿਫੈਂਸ ਮਿਨਿਸਟਰ ਜਾ ਕੇ ਕਹਿੰਦੇ ਆ ਕਿ ਸਾਡੀ ਜਿਹੜਾ ਸਵੈ ਅਭਿਮਾਨ ਆ ਉਹਦੀ ਰੱਖਿਆ ਹੋਏਗੀ, ਤਾਂ ਹੋਰ ਇਸ ਤੋਂ ਜ਼ਿਆਦਾ ਇਹਨਾਂ ਨੂੰ ਕੀ ਚਾਹੀਦਾ? ਕਹਿਣਾ ਹੀ ਨਹੀਂ, ਇਹਦਾ ਮਤਲਬ ਇਹ ਆ ਚਾਈਨਾ ਨੂੰ ਸਿੱਧਾ ਸੰਦੇਸ਼ ਆ ਕਿ ਇਸ ਤੋਂ ਬਾਅਦ ਤਾਂ ਫਿਰ ਜੇ ਉਹ ਖਤਮ ਹੋ ਜੂਗਾ ਜੀ, ਇਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਸੀ। ਅਰੇ ਯਾਰ, ਕਿਉਂ ਇੱਦਾਂ ਕਰਦੇ ਹੋ? ਇੱਕ ਮਹਾਰਾਸ਼ਟਰ ਚ ਤੁਹਾਡੀ ਸਰਕਾਰ ਆ, ਰੋਕ ਲਓ ਉੱਥੇ। ਇੱਕ ਮਿੰਟ, ਆਪਾਂ ਡਿਬੇਟ ਨੂੰ ਭਟਕਾਈਏ ਨਾ ਪਲੀਜ਼। ਮੈਂ ਪਹਿਲਾਂ ਕਿ ਬਹੁਤ ਸੰਜੀਦਾ ਮੁੱਦਾ, ਇੱਦਾਂ ਨਾ ਕਰੋ, ਰੋਲਾ ਮੈਂ ਪਵਾ ਦੂੰਗਾ, ਮੈਨੂੰ ਉਹਦਾ ਰੋਲਾ ਪਾਉਣਾ, ਇੱਕ ਮਿੰਟ ਲੱਗੂਗਾ, ਇੱਦਾਂ ਨਾ ਕਰੋ ਪਲੀਜ਼। ਹਾਂ, ਕਰੋ ਸਾਹਿਬ, ਆਪਣੀ ਗੱਲ ਪੂਰੀ ਕਰੋ ਫਟਾਫਟ। ਅੱਛਾ, ਜਦੋਂ ਉਹਨਾਂ ਨੇ ਇਹ ਕਹਿਤਾ, ਇਹਦਾ ਸਿੱਧਾ ਸਿੱਧਾ ਮਤਲਬ ਆ ਕਿ ਅਗਰ ਚਾਈਨਾ ਸਾਡੇ ਇਲਾਕੇ ਨਹੀਂ ਛੱਡਦਾ ਤਾਂ ਸਾਨੂੰ ਵੀ ਤਾਕਤ ਦਾ ਇਸਤੇਮਾਲ ਕਰਨਾ ਆਉਂਦਾ ਹਿੰਦੁਸਤਾਨ ਨੂੰ, ਪਰ ਅਸੀਂ ਯੁੱਧ ਨਹੀਂ ਚਾਹੁੰਦੇ। ਵਿਕਰਮਜੀਤ ਸਿੰਘ, ਠੀਕ ਹੈ, ਇਹ ਭਾਰਤ ਦਾ ਹਮੇਸ਼ਾ ਸੌਫਟ ਕਾਰਨਰ ਰਿਹਾ ਆਪਣੇ ਗੁਆਂਢੀ ਮੁਲਕਾਂ ਨੂੰ ਲੈ ਕੇ, ਪਰ ਜਿਹੜੀਆਂ ਨੀਤੀਆਂ ਹੈਗੀਆਂ ਉਹ ਇਹ ਦੱਸਦੀਆਂ, ਜਿਵੇਂ ਵਿਰੋਧੀ ਕਹਿੰਦੇ ਆ ਕਿ ਉਹ ਸਾਡੇ ਨਾਲ ਗੁਆਂਢੀ ਨਾਰਾਜ਼ ਹੋਏ ਪਏ ਆ। ਹੁਣ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਜਿਹੜੀ ਸਟੇਟਮੈਂਟ ਆਉਂਦੀ ਹੈ ਉਸਦਾ ਕੀ ਮਤਲਬ ਸਮਝਿਆ ਜਾਵੇ? ਉਹ ਤਾਂ ਕਹਿੰਦੇ ਮੈਂ ਭਾਰਤ ਦੇ ਲੋਕਾਂ ਨੂੰ ਵੀ ਪਿਆਰ ਕਰਦਾ ਅਤੇ ਚੀਨ ਦੇ ਲੋਕਾਂ ਨੂੰ ਵੀ ਪਿਆਰ ਕਰਦਾ, ਮੈਂ ਉਹਨਾਂ ਲੋਕਾਂ ਦੇ ਲਈ ਸ਼ਾਂਤੀ ਬਣਾਏ ਰੱਖਣ ਵਾਸਤੇ ਹਰ ਸੰਭਵ ਕਦਮ ਚੁੱਕਣਾ ਚਾਹੁੰਦਾ। ਹੁਣ ਉਹਦੀ ਸਟੇਟਮੈਂਟ ਦੇ ਵਿੱਚ ਮੈਨੂੰ ਫਰਕ ਲੱਗਦਾ, ਪਹਿਲਾਂ ਸਟੇਟਮੈਂਟ ਹੋਰ ਆਉਂਦੀ ਸੀ, ਹੁਣ ਕੁਛ ਹੋਰ ਆ ਗਈ ਹੈ। ਦੇਖੋ, ਟਰੰਪ ਜਿਹੜੇ ਨੇ ਉਹ ਇੱਕ ਅਨਪ੍ਰਡਿਕਟੇਬਲ ਅਲਾਈ ਨੇ, ਉਹਨਾਂ ਦਾ ਕੁਛ ਪਤਾ ਨਹੀਂ ਚੱਲਦਾ।
और ट्रंप ਲਈ ਸਭ ਤੋਂ ਇੰਪੋਰਟੈਂਟ ਗੱਲ ਉਹਨਾਂ ਦੀ ਇਲੈਕਸ਼ਨ ਹੈਗੀ ਹੈ ਮੋਰ ਦੈਨ ਐਨੀਥਿੰਗ ਐਲਸ। ਇੱਕ ਦਿਨ ਟਰੰਪ ਕੁਝ ਕਹਿਣਗੇ, ਦੂਜੇ ਦਿਨ ਆਪਣਾ ਸਟੈਂਡ ਕੁਝ ਹੋਰ ਕਰ ਦੇਣਗੇ। ਉਹ ਭਾਰਤ ਨੂੰ ਵਰਤਦਾ ਨਹੀਂ ਰਹੇ, ਮਿਸਟਰ ਟਰੰਪ ਭਾਰਤ ਨੂੰ ਤਾਂ ਨਹੀਂ ਵਰਤ ਰਹੇ। ਨਹੀਂ, ਭਾਰਤ ਨੂੰ ਬਿਲਕੁਲ ਵਰਤ ਰਹੇ ਨੇ, ਕਿਉਂਕਿ ਟਰੰਪ ਔਰ ਅਮਰੀਕਾ ਚਾਹ ਰਿਹਾ ਕਿ ਚਾਈਨਾ ਔਰ ਭਾਰਤ ਵਿੱਚ ਨਾ ਜਿਹੜੇ ਡਿਫਰੈਂਸਿਸ ਉਹ ਸ਼ਾਰਪਨ ਹੋਣ, ਉਹ ਜ਼ਿਆਦਾ ਲੜਾਈ ਵਧੇ, ਕਿਉਂਕਿ ਜਿੰਨੀ ਭਾਰਤ ਔਰ ਚੀਨ ਵਿੱਚ ਲੜਾਈ ਵਧੂਗੀ ਉਨਾ ਭਾਰਤ ਅਮਰੀਕਾ ਦੀ ਤਰਫ ਆਪਣੇ ਆਪ ਨੂੰ ਅਲਾਈਨਮੈਂਟ ਕਰੂਗਾ। ਪਰ ਇੱਕ ਗੱਲ ਤੁਸੀਂ ਨੋਟ ਕਰੋ ਕਿ ਯੂਐਸ ਨੇਵੀ ਨੇ, ਯੂਐਸ ਆਰਮ ਫੋਰਸਿਸ ਨੇ ਦੋ ਸੁਪਰ ਏਅਰਕ੍ਰਾਫਟ ਕੈਰੀਅਰ ਗਰੁੱਪਸ ਵੈਸਟਰਨ ਪੈਸੀਫਿਕ ਔਰ ਸਾਊਥ ਚਾਈਨਾ ਸੀ ਵਿੱਚ ਭੇਜਦੇ ਨੇ ਟੂ ਟੇਕ ਔਨ ਦੀ ਚਾਈਨੀਜ਼ ਨੇਵੀ। ਲੇਕਿਨ ਉਸ ਤੇ ਇੱਕ ਵੱਡਾ ਸਵਾਲ ਇਹ ਉੱਠਦਾ ਹੈ ਕਿ ਅਗਰ ਲੜਾਈ ਦੀ ਗੱਲ ਆਉਂਦੀ ਹੈ ਚਾਈਨਾ ਨੇਵੀ ਨਾਲ, ਯੂਐਸ ਨੇਵੀ ਦੀ, ਕੀ ਟਰੰਪ ਲੜਾਈ ਲਏਗਾ? ਇਹ ਸਿਰਫ ਮਿਲਟਰੀ ਪੋਸਚਰਿੰਗ ਕਰੇਗਾ। ਔਰ ਦੂਜੀ ਗੱਲ ਇਹ ਹੈ, ਇਹੀ ਇਸ਼ਾਰਾ ਵਿਕਰਮਜੀਤ, ਇਹੀ ਇਸ਼ਾਰਾ ਰਾਹੁਲ ਗਾਂਧੀ ਵੀ ਕਰ ਰਹੇ ਆ, ਇਹੀ ਇਸ਼ਾਰਾ ਕਰ ਰਹੇ ਉਹ ਰਾਹੁਲ ਗਾਂਧੀ, ਅਸੀਂ ਨੇਬਰ ਨੇਬਰ ਕੰਟਰੀਜ਼ ਦੇ ਨਾਲ ਅਸੀਂ ਰਿਸ਼ਤੇ ਵਿਗਾੜੇ ਹੋਏ ਆ। ਦੇਖੋ ਜੀ, ਰਾਹੁਲ ਗਾਂਧੀ ਔਰ ਮੋਦੀ ਸਾਹਿਬ ਕੀ ਕਹਿੰਦੇ ਨੇ ਔਨ ਦਿਸ ਇਸ਼ੂ, ਆਈ ਡੋਨਟ ਵਾਂਟ ਟੂ ਗੈਟ ਇਨਟੂ ਇਟ। ਮੈਂ ਫੈਕਟਸ ਤੇ ਜਾ ਰਿਹਾ ਕਿ ਦੋ ਯੂਐਸ ਸੁਪਰ ਏਅਰਕ੍ਰਾਫਟ ਕੈਰੀਅਰ ਸਾਊਥ ਚਾਈਨਾ ਸੀ ਵਿੱਚ ਹੈਗੇ, ਐਕਸਰਸਾਈਜ਼ ਕਰ ਰਹੇ ਨੇ, ਉਹ ਚਾਈਨਾ ਨੂੰ ਚੈਲੰਜ ਕਰ ਰਹੇ ਨੇ। ਲੇਕਿਨ ਚਾਈਨਾ ਔਰ ਅਗਰ ਯੂਐਸ ਵਿੱਚ ਲੜਾਈ ਹੁੰਦੀ ਹੈ, ਅਗਰ ਆ ਜਾਂਦਾ, ਵਿਲ ਯੂਐਸ ਫਾਈਟ? ਕਿਉਂਕਿ ਯੂਐਸ ਤੁਸੀਂ ਦੇਖੋ ਉਹ ਵਿਦਡਰਾਅ ਕਰ ਰਿਹਾ, ਉਹ ਲੜਾਈ ਨਹੀਂ ਕਰਨਾ ਚਾਹ ਰਿਹਾ ਕਿਤੇ ਵੀ। ਔਰ ਦੂਜੀ ਗੱਲ ਇਹ ਹੈ ਕਿ ਆਪਣੇ ਜਿਹੜੇ ਲੈਂਡ ਬਾਰਡਰ ਨੇ ਵਿੱਚ ਚਾਈਨਾ, ਉਹਦੇ ਉੱਪਰ ਕੋਈ ਸਾਡੀ ਮਦਦ ਨਹੀਂ ਕਰੇਗਾ। ਸਾਨੂੰ ਆਪਣੀ ਸਾਡੀ ਮਦਦ ਕਰਨ ਵਾਸਤੇ ਕੌਣ ਖੜਾ? ਵਿਕਰਮਜੀਤ, ਪਾਕਿਸਤਾਨ ਚਾਈਨਾ ਤਾਂ ਸੀ ਹੈ ਹੀ ਨਹੀਂ ਗੇ ਸਾਡੇ ਨਾਲ, ਸਾਡੀ ਮਦਦ ਕੌਣ ਕਰੇਗਾ? ਰਸ਼ੀਆ, ਰਸ਼ੀਆ ਤਾਂ ਚਾਈਨਾ ਨਾਲ ਖੜਾ ਜਾ ਕੇ, ਚਾਹੇ ਅਸੀਂ ਆਰ ਆਈ ਸੀ ਕਰ ਲਈ ਹੈ, ਭੂਟਾਨ ਸਾਡੇ ਨਾਲ ਹੈਗਾ, ਭੂਟਾਨ ਇਜ਼ ਵਿਦ ਅਸ, ਬਟ ਬਿਯੋਂਡ ਬਿਯੋਂਡ ਭੂਟਾਨ ਇਨ ਸਾਊਥ ਏਸ਼ੀਆ ਐਂਡ ਆਲਸੋ ਨਾਓ ਵੈਸਟ ਏਸ਼ੀਆ, ਤੁਸੀਂ ਦੇਖੋ ਨੇਪਾਲ ਜਿਹੜਾ ਉਹ ਸਾਡੇ ਨਾਲ ਫ੍ਰਿਕਸ਼ਨ ਆ ਗਈ ਹੈ, ਅਫਗਾਨਿਸਤਾਨ ਕੁਛ ਖਾਸ ਨਹੀਂ ਕਰ ਸਕਦਾ, ਇਰਾਨ ਦੀ ਵੀ ਸਟੇਟਮੈਂਟਸ ਨੈਗੇਟਿਵ ਆ ਰਹੀਆਂ ਨੇ, ਪਾਕਿਸਤਾਨ ਦਾ ਤੁਹਾਨੂੰ ਪਤਾ ਹੀ ਹੈ ਕਿ ਉਹ ਕਿੰਨੇ ਨੈਗੇਟਿਵ ਨੇ ਸਾਡੇ ਖਿਲਾਫ। ਸੋ ਸਾਡੇ ਐਕਚੁਲੀ ਆਪਣੀ ਜੋਗ੍ਰਾਫਿਕਲ ਨੇਬਰਹੁੱਡ ਵਿੱਚ ਅਲਾਈਜ਼ ਇੰਨੇ ਜ਼ਿਆਦਾ ਨਹੀਂ ਹੈਗੇ, ਉਹ ਗੱਲ ਸੱਚ ਹੈ। ਸੋ ਯੂਐਸ ਡਿਪੈਂਡ ਕਰਨਾ ਕਿ ਕਿਉਂਕਿ ਯੂਐਸ ਦੀ ਸਿਰਫ ਇੰਨੀ ਦੂਰ ਹੈ ਸਾਡੇ ਤੋਂ, ਉਹ ਕਿੰਨੀ ਹੱਦ ਤੱਕ ਸਾਡੀ ਹੈਲਪ ਕਰੇਗੀ, ਉਹ ਇੱਕ ਸਵਾਲ ਹੈ। ਠੀਕ ਹੈ, ਹਾਂ ਮਿਸਟਰ ਮਾਂਗਟ। ਕੇਪੀ ਜੀ, ਪੰਜਾਬੀ ਚ ਕਹਾਵਤ ਹੈ, ਆਪ ਕਚੱਜੀ ਵਿਹੜੇ ਨੂੰ ਦੋਸ਼। ਹੁਣ ਤੁਸੀਂ ਇਹ ਗੱਲ ਦੱਸੋ ਵੀ ਚਾਈਨਾ ਆਪਣਾ ਪਾਕਿਸਤਾਨ ਨਾਲ ਥੋੜੀ ਜਿਹੀ ਰਿਲੇਸ਼ਨ ਖਰਾਬ ਹੁੰਦੇ ਆ, ਅਸੀਂ ਟ੍ਰੇਡ ਰਿਸਟ੍ਰਿਕਸ਼ਨ ਲਾ ਦਿੰਦੇ ਆ ਜੀ, ਕਿੰਨੀ ਵਾਰ ਲੱਗੇ, ਕਿੰਨੀ ਵਾਰ ਅਸੀਂ ਹਟਾਏ, ਵਟ ਇਜ਼ ਸਟੋਪਿੰਗ ਇੰਡੀਆ ਫੋਰ ਯੂ ਨੋ ਹੈਵਿੰਗ ਸੇਮ ਕਾਇੰਡ ਆਫ ਪਾਲਿਸੀ ਅਗੇਂਸਟ ਚਾਈਨਾ। ਤੁਸੀਂ ਕਦੇ ਚਾਈਨਾ ਦੇ ਖਿਲਾਫ ਇਦਾਂ ਕਰ ਸਕੇ ਸੀਗੇ ਮਾਂਗੜ ਸਾਹਿਬ? ਤੁਸੀਂ ਕਦੇ ਕਰ ਸਕੇ ਸੀ ਚਾਈਨਾ ਦੇ ਖਿਲਾਫ ਇਦਾਂ? ਮੇਰੀ ਗੱਲ ਸੁਣੋ ਕਿ ਚਾਈਨਾ ਦੇ ਨਾਲ ਇਹੋ ਜਿਹੀ ਸਿਚੁਏਸ਼ਨ ਇਸ ਲੈਵਲ ਤੱਕ ਮੇਰੇ ਸੈਂਸਿਸ ਦੇ ਵਿੱਚ ਤਾਂ ਕਦੀ ਆਈ ਨਹੀਂ ਹੈਗੀ। ਔਰ ਆਉਂਦੀ ਤਾਂ ਬਿਲਕੁਲ ਕਰਦੇ, ਚਾਹੇ ਪਾਕਿਸਤਾਨ ਦੇ ਨਾਲ ਜੇ ਕਰ ਸਕਦੇ ਹਾਂ ਤੇ ਚਾਈਨਾ ਨਾਲ ਵੀ ਕਰ ਸਕਦੇ ਹਾਂ। ਠੀਕ ਹੈ ਇੱਕ ਛੋਟਾ ਬ੍ਰੇਕ ਲੈ ਲਵਾਂਗਾ ਮਾਂਗੜ ਸਾਹਿਬ। ਠੀਕ ਹੈ, ਚਾਈਨਾ ਤੇ ਦੀ ਆਰਮੀ, ਠੀਕ ਹੈ, ਸਵਾਲ ਫਿਰ ਉਹੀ ਆ ਗਿਆ, ਚਾਈਨਾ ਪ੍ਰਤੀ ਸਾਡੀ ਪਾਲਿਸੀ ਕੀ ਹੈ, ਪਾਕਿਸਤਾਨ ਪ੍ਰਤੀ ਸਾਡੀ ਪਾਲਿਸੀ ਕੀ, ਸਵਾਲ ਫਿਰ ਉਹੀ ਆ। ਮੁੜ ਕੁੜ ਕੇ ਸਵਾਲ ਇਹ ਆਉਂਦਾ ਹੈਗਾ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਜ਼ਰੂਰ। ਸੰਕਟ ਤੇ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਰੱਖਿਆ ਮੰਤਰੀ ਦੇ ਤੌਰ ਤੇ ਕੀ ਮਾਇਨੇ ਕੱਢੇ ਜਾਣ? ਮਾਇਨੇ ਤੁਹਾਨੂੰ ਸਾਰੇ ਸਹੀ ਸਮਝਾ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਅਗਰਵਾਲ ਸਾਹਿਬ, ਕਾਂਗਰਸ ਵਾਰ ਵਾਰ ਸਵਾਲ ਕਰਦੀ ਹੈ ਪਾਕਿਸਤਾਨ ਪ੍ਰਤੀ ਪਾਲਿਸੀ ਤੁਹਾਡੀ ਹੋਰ ਹੈ, ਚਾਈਨਾ ਪ੍ਰਤੀ ਪਾਲਿਸੀ ਹੋਰ ਹੈ, ਇੱਥੇ ਤੁਸੀਂ ਨਰਮ ਹੋ ਜਾਂਦੇ ਹੋ, ਉੱਥੇ ਤੁਸੀਂ ਕਹਿੰਦੇ ਹਾਂ ਸਾਡੀ 56 ਇੰਚ ਦੀ ਛਾਤੀ ਹੈ। ਇਸ ਤਰ੍ਹਾਂ ਜਦੋਂ ਯੂਪੀਏ ਕਰ ਦਿੰਦੇ ਆ, ਆ ਰਿਹਾ ਮਿਸਟਰ ਮਾਂਗਟ, ਆ ਰਿਹਾ, ਤੁਸੀਂ ਬਾਅਦ 'ਚ ਬੋਲਣਾ ਮਾਂਗਟ ਜੀ। ਜਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਸ ਵੇਲੇ ਵੀ ਚਾਈਨਾ ਨੇ ਕਦੇ ਸਾਡੇ LAC ਦੀ ਰਿਸਪੈਕਟ ਨਹੀਂ ਕੀਤੀ, ਉਹ ਹਮੇਸ਼ਾ ਅੰਦਰ ਕੁਛ ਜਾਂਦੇ ਸੀ ਅਤੇ ਥੋੜ੍ਹੀ ਬਹੁਤ ਜਗ੍ਹਾ ਦੱਬ ਲੈਂਦੇ ਸੀ, ਉਸ ਤੋਂ ਬਾਅਦ ਇਹ ਫਿਰ ਉਹਨਾਂ ਨਾਲ ਇਸੇ ਤਰ੍ਹਾਂ ਦੇ ਸਮਝੌਤੇ ਕਰ ਲੈਂਦੇ ਸੀ ਔਰ ਚੁੱਪਚਾਪ ਬੈਠ ਜਾਂਦੇ ਸੀ। ਇਹ 20 ਮੁਲਕਾਂ ਦੇ ਨਾਲ ਹੋਰ ਵੀ ਚਾਈਨਾ ਨੇ ਇਸ ਤਰ੍ਹਾਂ ਦਾ ਵਰਤਾਓ ਕੀਤਾ ਹੋਇਆ ਔਰ ਕਿਸੇ ਨੇ ਵੀ ਕਦੇ ਉਹਨੂੰ ਜਵਾਬ ਨਹੀਂ ਦਿੱਤਾ। ਇਹ ਪਹਿਲੀ ਵਾਰ ਹੈ ਕਿ ਮੋਦੀ ਜੀ ਦੀ ਸਰਕਾਰ ਔਰ ਸਾਡੀ ਲੀਡਰਸ਼ਿਪ ਉਹਨਾਂ ਨੂੰ ਬਰਾਬਰ ਜਵਾਬ ਦੇ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਅੰਦਰ ਜਿਹੜੀ ਜਗ੍ਹਾ ਨੂੰ ਉਹ ਦੱਬ ਰਹੇ ਨੇ ਉਹਦਾ ਵੀ
ਉਹਨਾਂ ਨਾਲ ਗੱਲਬਾਤ ਹੋਏਗੀ। ਜੇ ਉਹ ਨਹੀਂ ਛੱਡਣਗੇ, ਨਹੀਂ ਪਿੱਛੇ ਇਸ ਵੇਲੇ ਹਟਣਗੇ, ਇਹ ਜ਼ਰੂਰ ਸਾਡੀ ਸਰਕਾਰ ਨੇ ਸੋਚਿਆ ਹੋਇਆ ਔਰ ਹੋਏਗਾ ਵੀ ਇਸ ਤਰ੍ਹਾਂ ਹੀ। ਅਤੇ ਮੈਂ ਇਹ ਸਮਝਦਾ ਕਿ ਅੱਜ ਜਿਹੜੇ ਰਾਹੁਲ ਗਾਂਧੀ ਜੀ ਨੇ ਉਹ ਆਪਣੀ UPA ਦੀ ਸਰਕਾਰ ਦੇ ਟਾਈਮ ਦੀਆਂ ਗੱਲਾਂ ਜ਼ਰੂਰ ਦੱਸਣ, ਕਿਉਂਕਿ ਬਿਕਰਮ ਜੀ ਨੂੰ ਜ਼ਰੂਰ ਇਸ ਦਾ ਆਈਡੀਆ ਹੈਗਾ। ਗਰੇਵਾਲ ਸਾਹਿਬ, ਆਪਾਂ ਇਹ ਮੰਨ ਕੇ ਚੱਲੀਏ ਨਾ UPA ਨੇ ਗਲਤੀਆਂ ਕੀਤੀਆਂ, ਤੁਸੀਂ ਤਾਂ ਨਾ ਕਰੋ। ਅਸੀਂ ਤਾਂ ਨਹੀਂ ਕਰ ਰਹੇ, ਹਾਂ ਕਿੱਥੇ ਕਰ ਰਹੇ ਹਾਂ। ਅੱਜ ਇਸੇ ਕਰਕੇ ਇੰਨਾ ਜ਼ਿਆਦਾ ਹਿੰਦੁਸਤਾਨ ਦੀ ਸਰਕਾਰ ਸਾਹਮਣੇ ਅੜੀ ਹੋਈ ਹੈ, ਨਹੀਂ ਤਾਂ ਅੱਜ ਵੀ UPA ਦੀ ਸਰਕਾਰ ਹੁੰਦੀ, ਉਹਨਾਂ ਨੇ ਕਹਿਣਾ ਸੀ ਕੋਰੋਨਾ ਦੀ ਟੈਨਸ਼ਨ ਹੈ, ਆਪਾਂ ਨੂੰ ਚਾਈਨਾ ਦੀ ਟੈਨਸ਼ਨ ਹੈ, ਆਪਾਂ ਰਾਜਸਥਾਨ ਤੇ ਸਿਆਸਤ ਕਰੀ ਜਾਂਦੇ ਸਾਰੀ। ਰਾਜਸਥਾਨ ਤੇ ਕੋਈ ਸਿਆਸਤ ਨਹੀਂ, ਆਪਾਂ ਸਾਰੇ ਮੁੱਦੇ ਉਲਝਾਏ ਨੇ, ਇਹਨਾਂ ਕੋਲੋਂ ਆਪਣੀ ਪਾਰਟੀ ਸੰਭਾਲ ਹੀ ਨਹੀਂ ਜਾ ਰਹੀ ਤੇ ਇਹ ਕਹਿ ਰਹੇ ਆ ਆਪਾਂ ਸਾਰੀ ਡਿਬੇਟ ਰਾਜਸਥਾਨ ਤੇ ਖੜੀ ਕਰਤੀ। ਨਹੀਂ ਨਹੀਂ, ਹਾਂ ਇਹਨਾਂ ਕੋਲੋਂ ਆਪਣੀ ਪਾਰਟੀ ਨਹੀਂ ਸੰਭਾਲੀ ਜਾ ਰਹੀ, ਕਾਂਗਰਸ ਦੀ ਲੀਡਰਸ਼ਿਪ ਕਮਜ਼ੋਰ ਹੋ ਗਈ, ਉਹ ਸਾਡੇ ਤੇ ਆਰੋਪ ਲਗਾਉਂਦੇ ਰਹਿੰਦੇ ਆ, ਇਹ ਰਾਜਸਥਾਨ ਦਾ ਕੁਝ ਨਹੀਂ ਹੈ। ਮਾਂਗੜ ਸਾਹਿਬ, ਆਪਦੀਆਂ ਸਰਕਾਰਾਂ ਵਾਲੇ ਦਾ ਲੇਖਾ ਜੋਖਾ ਚੱਕ ਕੇ ਦੇਖੋ। ਤੁਸੀਂ ਛੋਟੇ ਤੋਂ ਵੱਡੇ ਹੋ ਗਏ ਹੋ, ਤੁਸੀਂ ਛੋਟੇ ਤੋਂ ਵੱਡੇ ਹੋ ਗਏ, 19 ਸਾਲ ਦੇਸ਼ ਨੂੰ ਤੁਹਾਨੂੰ ਵੀ ਪਤਾ ਕਿਹਨੇ ਚਲਾਇਆ, ਠੀਕ ਹੈ ਜੀ। ਜਿਹੜੀ ਸਾਡੀ ਪਾਰਟੀ ਹੈ ਉਹ ਸਾਨੂੰ ਪਤਾ ਕਿੱਦਾਂ ਚੱਲਣੀ ਹੈ, ਅਸੀਂ ਸਾਡੀ ਪਾਰਟੀ ਦੀ ਇੰਟਰਨਲ ਗੱਲਾਂ ਨੂੰ ਨਹੀਂ ਡਿਸਕਸ ਕਰ ਰਹੇ ਹਾਂ, ਅਸੀਂ ਇੱਕ ਇੰਟਰਨੈਸ਼ਨਲ ਭਾਰਤ ਦੀ ਸਥਿਤੀ ਨੂੰ ਡਿਸਕਸ ਕਰ ਰਹੇ ਹਾਂ। ਮੇਰੇ ਕੋਲ ਸਰ ਪੁੱਛਿਆ ਗਿਆ, ਮੈਂ ਤਾਂ ਬੋਲਿਆ। ਤੁਸੀਂ ਮੁੱਦੇ ਤੇ ਕਦੀ ਰਹਿੰਦੇ? ਉਹ ਬਾਈ ਤੁਸੀਂ ਮੁੱਦੇ ਤੇ, ਉਹ ਮਾਂਗੜ ਸਾਹਿਬ ਮੈਨੂੰ ਪੁੱਛਿਆ ਗਿਆ, ਮੈਂ ਤਾਂ ਜਵਾਬ ਦਿੱਤਾ, ਮੁੱਦੇ ਤੇ ਹੀ ਹੈ ਮੈਂ ਤਾਂ। ਵਾਈ ਹੈ ਚਾਈਨਾ ਸਾਡੇ ਅੰਦਰ ਆ ਕਿਵੇਂ ਗਿਆ, ਸਾਨੂੰ ਇਹੀ ਦੱਸ ਦਿਓ। ਮਾਂਗੜ ਸਾਹਿਬ, ਤੁਸੀਂ ਬਾਰਡਰ ਦੀ ਪੋਲਿਟਿਕਸ ਸਾਰੇ ਕਰੀਏ ਨੇ, ਤੁਹਾਨੂੰ ਰਾਜ ਦੇ ਵਿਧਾਇਕਾਂ ਦਾ ਪਤਾ ਨਹੀਂ ਲੱਗਾ ਕਿਤੇ ਚਲੇ ਗਏ। KP ਜੀ, ਸਾਡੇ ਵਿਧਾਇਕਾਂ ਨੇ ਬਾਰਡਰ ਤੇ ਨਹੀਂ ਖੜਨਾ, ਸਾਡੇ ਵਿਧਾਇਕਾਂ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਬੜਾ ਓਪਨਲੀ ਕਹਿੰਦਾ ਜੀ, ਸਾਡੇ ਵਿਧਾਇਕਾਂ ਦਾ ਚਾਈਨਾ ਦੀ ਸਿਚੁਏਸ਼ਨ ਨਾਲ ਕੋਈ ਮਤਲਬ ਨਹੀਂ। ਸਰ ਮੈਂ ਸਵਾਲ ਇਸ ਕਰਕੇ ਕਰ ਰਿਹਾ ਸੀਗਾ, ਵਿਰੋਧੀ ਧਿਰ ਹੋਣ ਦੇ ਨਾਤੇ ਸਰ ਤੁਹਾਨੂੰ ਇਸ ਇਸ਼ੂ ਨੂੰ ਚੱਕ ਕੇ ਰੱਖਣਾ ਚਾਹੀਦਾ ਸੀਗਾ, ਇਹ ਤਾਂ ਸਾਰਾ ਕੁਝ ਰਾਜਸਥਾਨ ਦੀ ਪੋਲਿਟਿਕਸ ਤੇ ਕੇਂਦਰਿਤ ਹੋ ਗਿਆ, ਸਾਰੀਆਂ ਡਿਬੇਟ ਸੀ ਉਹ ਤੇ ਹੋ ਰਹੀਆਂ ਸਰ। KP ਜੀ, ਅਸੀਂ ਬਿਲਕੁਲ ਨਹੀਂ ਹੋ ਰਹੇ, ਇਹਨਾਂ ਦੇ ਜਿਹੜੇ ਕੁਛ ਮੀਡੀਆ ਆਊਟਲੈਟਸ ਨੇ ਜਿਹਨਾਂ ਨੂੰ ਇਹ ਬੈਕ ਕਰਦੇ ਨੇ, ਸਿਰਫ ਉਹੀ ਇਸ ਚੀਜ਼ ਦੇ ਇਸ਼ੂ ਨੂੰ ਕਰ ਰਹੇ ਨੇ। ਉਹਨਾਂ ਦਾ ਏਜੰਡਾ ਬੜਾ ਸਿੰਪਲ ਹੈ, ਸਰਕਾਰ ਨੂੰ ਸਵਾਲ ਨਹੀਂ ਪੁੱਛਣੇ, ਆਪੋਜੀਸ਼ਨ ਨੂੰ ਸਵਾਲ ਪੁੱਛਣੇ। ਰਾਹੁਲ ਗਾਂਧੀ ਨੇ ਛਿੱਕ ਕਿਉਂ ਮਾਰਤੀ ਯਾਰ, ਕਮੋਨ। ਕੁਛ ਏਦਾਂ ਦੇ ਮੀਡੀਆ ਹਾਊਸਿਸ ਹੈਗੇ ਆ, ਉਹੀ ਇਹਨਾਂ ਨੂੰ ਪੂਰੇ ਦੇਸ਼ ਨੂੰ ਉਹਨਾਂ ਨੇ ਸਰ ਮੀਡੀਆ ਤੁਹਾਨੂੰ ਸਵਾਲ ਪੁੱਛਣ ਤੋਂ ਨਹੀਂ ਰੋਕਦਾ ਸਰ, ਪੁੱਛੋ ਤੁਸੀਂ, ਇੱਥੇ ਤੁਹਾਨੂੰ ਮੰਚ ਦੇ ਰਿਹਾ, ਪੁੱਛੋ ਸਵਾਲ, ਕੀ ਪੁੱਛਣਾ ਤੁਸੀਂ ਸਰਕਾਰ ਨੂੰ? KP ਜੀ, ਅਸੀਂ ਤਾਂ ਸਰਕਾਰ ਨੂੰ ਪੁੱਛ ਹੀ ਰਹੇ, ਅੱਜ ਵੀ ਤਾਂ ਰਾਹੁਲ ਗਾਂਧੀ ਜੀ ਨੇ ਸਟੇਟਮੈਂਟ ਦਿੱਤੀ ਹੈ ਨਾ, ਇਸੇ ਚੀਜ਼ ਨੂੰ ਲੈ ਕੇ ਦਿੱਤੀ ਹੈ। ਅਸੀਂ ਤਾਂ ਐਜ਼ ਅ ਆਪੋਜੀਸ਼ਨ, ਸਾਡਾ ਫਰਜ਼ ਹੈ ਵੀ ਸਰਕਾਰ ਦੀ ਜਿਹੜੀ ਵੀ ਪਾਲਿਸੀ ਗਲਤ ਹੋਵੇ ਉਹਦੇ ਤੇ ਸਵਾਲ ਚੁੱਕਿਆ ਜਾਵੇ, ਅਸੀਂ ਚੱਕ ਰਹੇ ਹਾਂ ਜੀ। ਵਿਕਰਮਜੀਤ, ਤੁਸੀਂ ਕਹਿ ਰਹੇ ਹੋ ਮੈਂ ਕਿਸੇ ਪੋਲਿਟਿਕਸ ਵਿੱਚ ਨਹੀਂ ਪੈਣਾ ਚਾਹੁੰਦਾ, ਪਰ ਵਿਕਰਮਜੀਤ ਜਿਹੜੀ ਇਹ ਪੋਲਿਟਿਕਸ ਹੈ ਇਹੀ ਕਮਾਂਡ ਕਰਦੀ ਹੈ ਦੇਸ਼ ਦੀ ਆਰਮੀ ਨੂੰ ਵੀ, ਇਹਨਾਂ ਨੇ ਦੱਸਣਾ ਤੁਸੀਂ ਸਰਹੱਦ 'ਤੇ ਕਿਹੜੀ ਮੂਵਮੈਂਟ ਕਰਨੀ ਹੈ, LAC 'ਤੇ ਤੁਸੀਂ ਕਰਨਾ, LOC 'ਤੇ ਤੁਸੀਂ ਕੀ ਕਰਨਾ। ਪਰ ਸਵਾਲ ਤਾਂ ਫਿਰ ਸਾਰੇ ਨਾ ਪੋਲੀਟੀਕਲ ਲੀਡਰਸ਼ਿਪ 'ਤੇ ਹੈ ਨਾ, ਇਹਨਾਂ ਦੀ ਵਿਲ ਕੀ ਕਹਿੰਦੀ ਹੈ, ਮੇਰਾ ਸਵਾਲ ਤਾਂ ਹੈ ਵਿਕਰਮਜੀਤ ਸਿੰਘ, ਦੇਸ਼ ਨੂੰ ਇਹ ਦੱਸਣਾ, ਲਾਸਟ ਸਵਾਲ ਹੈ ਸਰ ਇਹ। ਨਹੀਂ ਦੇਖੋ, ਜਿਹੜੀ ਆਰਮੀ ਹੈ ਉਹ ਪੋਲੀਟੀਕਲ ਡਾਇਰੈਕਟਿਵ ਲੈ ਕੇ ਹੀ ਆਪਣਾ ਐਕਸ਼ਨ ਕਰਦੀ ਹੈ ਜਾਂ ਆਪਰੇਸ਼ਨਲ ਮੂਵ ਕਰਦੀ ਹੈਗੀ ਹੈ। ਸੋ ਵਿਦਆਊਟ ਪੋਲੀਟੀਕਲ ਵਿਲ ਨੋ ਆਰਮੀ ਕੈਨ ਫਾਈਟ, ਠੀਕ ਹੈ। ਕਿਉਂਕਿ ਆਰਮੀ ਅਗਰ ਫਾਈਟ ਕਰੇ, ਕੁਛ ਕਰੇ ਔਰ ਪੋਲੀਟੀਕਲ ਵਿਲ ਪੂਰੀ ਨਾ ਹੋਏ ਤੇ ਆਰਮੀ ਅੱਧੇ ਰਸਤੇ ਰਹਿ ਜੂਗੀ, ਸੋ ਦੈਟ ਵਿਲ ਬੀ ਅ ਪ੍ਰੋਬਲਮ। ਬਟ ਆਈ ਥਿੰਕ ਵੀ ਹੈਵ ਟੂ ਸੀ ਕਿ ਚਾਈਨਾ ਨੂੰ ਹੁਣ ਕੀ ਪ੍ਰੋਬਲਮ ਪੈ ਰਹੀ ਹੈ। ਚਾਈਨਾ ਨੂੰ ਅੱਜ ਇਹ ਪ੍ਰੋਬਲਮ ਪੈ ਰਹੀ ਹੈ ਸਾਡੇ ਲਦਾਖ ਬਾਰਡਰ ਤੇ ਕਿ ਚਾਈਨਾ ਵੀ ਵਾਰ ਨਹੀਂ ਚਾਹੁੰਦਾ, ਉਹ ਵੀ ਜੰਗ ਨਹੀਂ ਚਾਹੁੰਦਾ, ਲੇਕਿਨ ਚਾਈਨਾ ਜਿਹੜੀ ਟੈਰੀਟਰੀ ਲੈ ਕੇ ਕਬਜ਼ਾ ਕਰਕੇ ਬੈਠਾ ਉਹ ਵੀ ਛੱਡਣ ਨੂੰ ਤਿਆਰ ਨਹੀਂ, ਪੂਰਾ ਕਹਿਣਾ ਉਹ ਵੀ ਛੱਡਣ ਨੂੰ ਤਿਆਰ ਨਹੀਂ ਹੈ, ਨਾਈਦਰ ਚਾਈਨਾ ਵਾਂਟਸ ਵਾਰ। ਦੂਜੀ ਗੱਲ, ਚਾਈਨਾ ਨੂੰ ਇਹ ਆ ਰਹੀ ਹੈ ਪ੍ਰੋਬਲਮ ਕਿ ਚਾਈਨਾ ਦੀ ਸਟ੍ਰੈਟਜੀ ਇਹ ਸੀਗੀ ਜਦ ਦੇ ਅੰਦਰ ਆਏ ਕਿ ਇਹ ਦੁਨੀਆ ਨੂੰ ਇੱਕ ਮੈਸੇਜ ਭੇਜਿਆ ਉਹਨਾਂ ਨੇ ਕਿ ਅਸੀਂ ਇੰਡੀਆ ਨੂੰ ਬੁਲੀ ਕਰ ਸਕਦੇ ਹਾਂ, ਇੰਡੀਆ ਦੀ ਬਾਂਹ ਮਰੋੜ ਸਕਦੇ ਹਾਂ ਔਰ ਸਾਰੀ ਦੁਨੀਆ ਨੂੰ ਡਰ ਜਾਣਾ ਚਾਹੀਦਾ। ਲੇਕਿਨ ਜਦ ਇਹ ਚਾਈਨਾ ਪਿੱਛੇ ਹਟਣ ਲੱਗਿਆ ਤੇ ਇੱਕ ਹੋਰ ਸਿਗਨਲ ਗਿਆ ਦੁਨੀਆ ਨੂੰ ਕਿ ਚਾਈਨਾ ਤੇ ਪਿੱਛੇ ਹਟ ਰਿਹਾ, ਰਿਟਰੀਟ ਕਰ ਰਿਹਾ ਔਰ ਦੁਨੀਆ ਇਕੱਠੀ ਹੋ ਕੇ ਚਾਈਨਾ ਨੂੰ ਪਿੱਛੇ ਪੈ ਜਾਊਗੀ। ਸੋ ਚਾਈਨਾ ਨੇ, ਕਿਉਂਕਿ ਚਾਈਨਾ ਨੇ ਇੰਨੇ ਫਰੰਟ ਖੋਲੇ ਨੇ ਤਾਈਵਾਨ ਨਾਲ, ਹਾਂਗਕਾਂਗ ਵਿੱਚ, ਫਿਲੀਪੀਨਸ ਨਾਲ, ਕਿ ਅੱਜ ਚਾਈਨਾ ਵਿਦਡਰਾਅ ਕਰਦਾ ਹੈ ਫਰੋਮ ਲਦਾਖ, ਤੋਂ ਇੱਕ ਚਾਈਨਾ ਲਈ ਇੱਕ ਸਟ੍ਰੈਟੇਜਿਕਲੀ ਇੱਕ ਨੈਗੇਟਿਵ ਸਿਗਨਲ ਜਾਏਗਾ ਕਿ ਚਾਈਨਾ ਵੀਕ ਹੈ। ਸੋ ਚਾਈਨਾ ਵੀ ਇੱਕ ਕਾਫੀ ਡਿਲੇਮਾ ਔਰ ਕਾਫੀ ਕੰਪਲੈਕਸਿਟੀ ਵਿੱਚ ਫਸਿਆ ਹੋਇਆ। ਇਟ ਇਜ਼ ਨੋਟ ਕਿ ਚਾਈਨਾ ਬਿਲਕੁਲ ਹੀ ਕੰਫਰਟੇਬਲ ਪੋਜੀਸ਼ਨ ਵਿੱਚ ਆਇਆ, ਚਾਈਨਾ ਇਜ਼ ਨੋਟ ਕੰਫਰਟੇਬਲ, ਕਿਉਂਕਿ ਉਹ ਵਿਦਡਰਾਅ ਕਰਨਗੇ ਤੇ ਮਾਰ ਖਾਣਗੇ। ਨਾਈਦਰ ਚਾਈਨਾ ਵਾਂਟਸ ਵਾਰ, ਚਾਈਨਾ ਡਜ਼ਨਟ ਵਾਂਟ ਵਾਰ। ਚਾਈਨਾ ਤੇ ਸਿਰਫ ਮਿਲਟਰੀ ਪੋਸਚਰਿੰਗ ਕਰਕੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਕਬਜ਼ਾ ਕਰਕੇ ਬੈਠਾ ਹੋਇਆ।
ਕਿਉਂਕਿ ਉਹ ਪਹਿਲਾਂ ਮੂਵ ਕਰ ਗਿਆ ਸੀਗਾ। ਸੋ ਚਾਈਨਾ ਵੀ ਇੱਕ ਉਲਝਣਾ ਵਿੱਚ ਫਸਿਆ ਹੋਇਆ, ਉਹ ਵੀ ਇੱਕ ਡਿਲੇਮਾ ਵਿੱਚ, ਸਟ੍ਰੈਟੇਜਿਕ ਡਿਲੇਮਾ ਵਿੱਚ ਸਰ ਉਲਝਣਾ ਫਸਿਆ ਹੋਇਆ। ਜਦੋਂ ਰੱਖਿਆ ਮੰਤਰੀ ਉੱਥੇ ਜਾਂਦੇ ਆ ਤੇ ਮਠਿਆਈ ਖਵਾਉਂਦੇ ਆ ਸਾਡੀ ਫੌਜ ਨੂੰ, ਉੱਥੇ ਉਹਨਾਂ ਨੂੰ ਡੱਬੇ ਵੀ ਦਿੱਤੇ ਜਾਂਦੇ ਆ, ਸਰ ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਜੇ ਤਸਵੀਰ ਇਕੱਲੀ ਦੇਖੀਏ, ਤਸਵੀਰ ਤੋਂ ਐਂ ਸਮਝ ਆਉਂਦਾ ਕਿ ਅਸੀਂ ਚਾਈਨਾ ਨੂੰ ਪਿੱਛੇ ਕਰਨ ਵਿੱਚ ਕਾਮਯਾਬ ਹੋ ਗਏ, ਇਸ ਲਈ ਉੱਥੇ ਮਠਿਆਈ ਖਵਾਈ ਜਾ ਰਹੀ ਹੈ। ਸਰ ਮੈਂ ਅਸੀਂ ਆਪਣੇ ਦਰਸ਼ਕ ਨੂੰ ਕੀ ਸਮਝਾਵਾਂਗੇ, ਕੀ ਮਤਲਬ ਆਉਂਦਾ ਉਹ ਜੈਸਚਰ ਕੀ ਹੈ? ਨਹੀਂ, ਜੋ ਵੀ ਜਦ ਵੀ ਪ੍ਰਧਾਨ ਮੰਤਰੀ ਜੀ ਜਾਂ ਕੋਈ ਵੀ ਸਾਡੇ ਨੇਤਾ ਜਾਂ ਸੀਨੀਅਰ ਅਫਸਰ ਜਾਂਦੇ ਨੇ, ਬਹੁਤ ਸੀਨੀਅਰ ਅਫਸਰ ਫਰੰਟਲਾਈਨ ਟਰੁੱਪਸ ਦੇ ਕੋਲ ਜਾਂਦੇ ਨੇ, ਤੇ ਉਹ ਕੋਈ ਨਾ ਕੋਈ ਉਹਨਾਂ ਲਈ ਕੋਈ ਚੀਜ਼ ਲੈ ਕੇ ਜਾਂਦੇ ਨੇ, ਕਿਉਂਕਿ ਸਾਡੇ ਫੌਜੀ ਫਾਰਵਰਡ ਬੈਠੇ ਨੇ, ਉਹਨਾਂ ਨੂੰ ਖਾਣ ਪੀਣ ਲਈ ਇੰਨੀਆਂ ਵਧੀਆ ਚੀਜ਼ਾਂ ਨਹੀਂ ਕਿ ਉਹ ਰੋਜ਼ ਮਿਠਾਈ ਖਾ ਲੈਣ। ਸੋ ਇਟ ਇਜ਼ ਅ ਗੁੱਡ ਜੈਸਚਰ, ਉਹਨਾਂ ਨੂੰ ਇੱਕ ਸੋਲੀਡੈਰਿਟੀ, ਉਹਨਾਂ ਨੂੰ ਇਹ ਦਿਖਾਉਣਾ ਕਿ ਸਾਡਾ ਦੇਸ਼ ਤੁਹਾਡੇ ਨਾਲ ਹੈ। ਔਰ ਅੱਜ ਤੁਸੀਂ ਅਗਰ ਰਾਜਨਾਥ ਸਿੰਘ ਜੀ ਸਪੀਚ ਸੁਣੋ ਧਿਆਨ ਨਾਲ, ਪੂਰੀ ਸਪੀਚ ਜਿਹੜੀ ਹੈ ਉਹਨਾਂ ਨੇ ਬੜੇ ਸਿੰਸੀਅਰਲੀ ਗੱਲ ਕੀਤੀ ਔਰ ਸਾਡੇ ਫੌਜੀਆਂ ਦੀ ਬੜੀ ਉਹਨਾਂ ਨੇ ਪ੍ਰਸ਼ੰਸਾ ਕੀਤੀ। ਸਰ ਇਸ ਮੁੱਦੇ ਤੇ ਸਿਆਸਤ ਤਾਂ ਨਹੀਂ ਹੋਣੀ ਚਾਹੀਦੀ ਨਾ? ਫਿਰ ਇਹ ਤਾਂ ਜੈਸਚਰ ਹੈ, ਇੱਕ ਬੜਾ ਅੱਛਾ ਜੈਸਚਰ ਹੈ ਫਿਰ ਜਿਹੜਾ ਤੁਸੀਂ, ਜਿਵੇਂ ਤੁਸੀਂ ਦੱਸ ਰਹੇ ਹੋ, ਤੁਸੀਂ ਤਾਂ ਉਹਨਾਂ ਇਲਾਕੇ ਜਾਂਦੇ ਰਹੇ। ਔਰ ਆਈ ਥਿੰਕ ਰਾਜਨਾਥ ਸਿੰਘ ਜੀ ਦੀ ਸਟੇਟਮੈਂਟ ਪ੍ਰਧਾਨ ਮੰਤਰੀ ਜੀ ਦੀ ਸਟੇਟਮੈਂਟ ਤੋਂ ਵੀ ਜ਼ਿਆਦਾ ਸਟਰੋਂਗ ਸੀਗੀ। ਉਹਨਾਂ ਨੇ ਚੀਨ ਦਾ ਨਾਮ ਵੀ ਲਿੱਤਾ, ਉਹਨਾਂ ਇਹ ਵੀ ਕਿਹਾ ਕਿ ਇੱਕ ਵੀ ਇੰਚ ਅਸੀਂ ਨਹੀਂ ਕਬਜ਼ਾ ਕਰਨ ਦੇਵਾਂਗੇ, ਉਹਨਾਂ ਨੇ ਆਹ ਵੀ ਕਿਹਾ ਕਿ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਬਿਲਕੁਲ ਬਾਰਡਰ ਏਰੀਆ ਤੇ ਜਾ ਕੇ ਸਪੀਚ ਦਿੱਤੀ ਹੈ, ਉਹਨਾਂ ਨੇ ਕਲੀਅਰ ਸਿਗਨਲ ਦਿੱਤਾ ਹੈ ਕਿ ਅਗਰ ਚਾਈਨਾ ਨਹੀਂ ਹਟੇਗਾ ਤੇ ਅਸੀਂ ਮਿਲਟਰੀ ਪਾਵਰ ਨਾਲ ਹਟਾਵਾਂਗੇ ਤੁਹਾਨੂੰ। ਰਾਜਨਾਥ ਦੀ ਸਟੇਟਮੈਂਟ ਦਾ ਚੀਨ ਤੇ ਅਸਰ ਹੋਊਗਾ? ਸਰ ਆਖਰੀ ਸਵਾਲ। ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਚਲੋ, ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ, ਹਰਜੀਤ ਸਿੰਘ ਅਰਵਾਲ ਤੁਹਾਡਾ ਬਹੁਤ ਧੰਨਵਾਦ, ਗੁਰਮੀਤ ਮਾਗਰ ਤੁਹਾਡਾ ਬਹੁਤ ਧੰਨਵਾਦ। ਇਹ ਮੰਚ ਹਮੇਸ਼ਾ ਕਹਿੰਦਾ ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ, ਜੰਗ ਨੂੰ ਅਸੀਂ ਸਪੋਰਟ ਨਹੀਂ ਕਰਦੇ ਗੇ, ਪਰ ਜਦੋਂ ਕੋਈ ਅੱਖਾਂ ਦਿਖਾਉਂਦਾ ਤਾਂ ਉਹਨੂੰ ਅੱਖਾਂ ਦਿਖਾਉਣੀਆਂ ਪੈਣਗੀਆਂ। ਹੁਣ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਸਟੇਟਮੈਂਟ ਆਈ ਹੈ, ਉਹ ਮਿਸਟਰ ਮੋਦੀ ਦੇ ਬਾਰਡਰ ਟੂਰ ਤੋਂ ਥੋੜ੍ਹੀ ਵੱਖਰੀ ਹੈ, ਅਤੇ ਉਹਦਾ ਵੱਖਰਾ ਨਜ਼ਰੀਆ, ਉਸ ਨੂੰ ਵੱਖਰੇ ਨਜ਼ਰੀਏ ਨਾਲ ਸਮਝਣਾ ਪਵੇਗਾ। ਇਸ 'ਤੇ ਸਿਆਸਤ ਛੱਡ ਕੇ ਸਾਨੂੰ ਅਸਲ ਮੁੱਦੇ 'ਤੇ ਆਉਣਾ ਪਊਗਾ। ਗਰੰਟੀ ਕਿਉਂ ਨਹੀਂ ਦੇ ਰਹੇ ਰਾਜਨਾਥ ਸਿੰਘ, ਇਹਦਾ ਮਤਲਬ ਕੀ ਹੈਗਾ? ਇਹਦਾ ਮਤਲਬ ਬਹੁਤ ਵੱਡਾ, ਆਉਣ ਵਾਲੇ ਸਮੇਂ ਸਮਝ ਆ ਜਾਵੇਗਾ। ਜਦੋਂ ਮੌਸਮ ਬਦਲੇਗਾ, ਹਾਲਾਤ ਬਦਲਣਗੇ, ਅਤੇ ਉਦੋਂ ਅਸੀਂ ਫਿਰ ਡਿਬੇਟ ਕਰਾਂਗੇ। ਬਹੁਤ ਧੰਨਵਾਦ।